أعوذ بالله السميع العليم من الشيطان الرجيم. بسم الله الرحمن الرحيم. يا أيها الذين آمنوا اتقوا الله ولتنظر نفس ما قدمت لغد واتقوا الله إن الله خبير بما تعملون. وقال النبي صلى الله عليه وسلم الدنيا سجن المؤمن وجنة الكافر. اے ایمان والے او اللہ رب العزت کو ڈر کے زندگی گزارو تے اپنے آخرت دی کل والی آن والی زندگی دے متعلق سوچیا کرو، غور و فکر کریا کرو، دیکھیا کرو، اللہ رب العزت کو ڈریا کرو. بے شک اللہ رب العزت تواڈے ہر اس عمل دی خبر رکھدے نے، سارا ہی تواڈے اللہ رب العزت نو علم ہے جو تسی عمل کردے ہو. تینوں ہتھاں نال رب نے بنایا، تو پیار دی نشانی ویکھ لے. تینوں ہتھاں نال رب نے بنایا، تو پیار دی نشانی ویکھ لے. تیرے اُتے کیتا بدل دا سایا، تو پیار دی نشانی ویکھ لے. اکھاں جتھے پھبیاں نے اوتھے رب نے لگائیاں نے، اکھاں جتھے سجیاں اوتھے رب نے لگائیاں نے. کنیاں ہی نعمتاں سونے اللہ نے عطائیاں نے، کنیاں ہی نعمتاں سونے اللہ نے عطائیاں نے. بڑیاں ہی نعمتاں سونے اللہ نے عطائیاں نے، اس دا تو ہر دم شکر ادایا، تو پیار دی نشانی ویکھ لے. تینوں ہتھاں نال رب نے بنایا، تو پیار دی نشانی ویکھ لے. تیرے اُتے کیتا بدل دا سایا، تو پیار دی نشانی ویکھ لے. ہر قسم دی حمد و ثنا اللہ رب رحمان واسطے، جو ساری کائنات دا خالق مالک رازق حاکم پروردگار احکم الحاکمین علی کل شئین قدیر ہے. درود و سلام انگنت لا تعداد بے شمار سید الاولین والآخرین امام کائنات جناب محمد الرسول اللہ صلی اللہ علیہ وبارک وسلم پیغمبر دی ذات اقدس مطہر معلی اعلی عرف واسطے، حاضرین مجلس، قرآن مجید فرقان حمید دی 28واں پارہ سورہ حشر دے اندروں ایک آیت کریمہ خطبہ جمعہ دے اندر تواڈے گوش و گزار فرمائی ہے، خطبہ جمعہ دے اندر تلاوت فرمائی ہے. اللہ رب العزت دی بارگاہ دے اندر دعا ہے، اللہ رب العزت میں گنہگار نو صحیح حق مقصد بیان کرنے دی توفیق عطا فرمائے. بیان کرنے تو بعد، سننے سنانے تو بعد، اللہ رب العزت سانو عمل دی بھی توفیق عطا فرمائے. اے دنیا، عارضی دنیا ہے، یہ دنیا دھوکے دا سامان ہے،
ਜੋ ਵੀ ਇਸ ਜਹਾਜ਼ ਦੇ ਅੰਦਰ ਆਇਆ, ਜਿਤਨੀ ਦੇਰ ਅੱਲਾਹ ਰੱਬੁਲ ਇੱਜ਼ਤ ਨੇ ਉਸਦਾ ਠਹਿਰਨਾ, ਉਸਦਾ ਇਸ ਕਾਇਨਾਤ ਦੇ ਅੰਦਰ ਜ਼ਿੰਦਾ ਰਹਿਣਾ ਲਿਖਿਆ, ਉਹ ਉਤਨੀ ਦੇਰ ਗੁਜ਼ਾਰੇਗਾ। ਅਗਰ ਕੋਈ ਅੱਲਾਹ ਰੱਬੁਲ ਇੱਜ਼ਤ ਦੇ ਲਿਖੇ ਹੋਏ ਫੈਸਲੇ ਨੂੰ, ਉਸ ਦੇ ਮੁਤਲਕ ਇਹ ਚਾਹਤ ਕਰੇ, ਇਹ ਖਾਹਿਸ਼ ਕਰੇ, ਆਰਜ਼ੂ ਕਰੇ, ਇਰਾਦਾ ਕਰੇ ਕਿ ਅੱਲਾਹ ਰੱਬੁਲ ਇੱਜ਼ਤ ਮੇਰੀ ਜ਼ਿੰਦਗੀ, ਇਹ ਕਮੈਂਟ ਵੀ ਜੋ ਲਿਖਿਆ ਜਾ ਚੁੱਕਿਆ ਉਸ ਤੋਂ ਜ਼ਿਆਦਾ ਮੇਰੀ ਜ਼ਿੰਦਗੀ ਹੋ ਜਾਏ। ਕੁਰਾਨ ਕਹਿ ਰਿਹਾ ਲਈ ਯੁਅਖਿਰ ਅੱਲਾਹੁ ਨਫਸਨ ਇਜ਼ਾ ਜਾ ਆਜਾ ਲੁਹਾ, ਜਿਹੜੀ ਜ਼ਿੰਦਗੀ ਲਿਖੀ ਜਾ ਚੁੱਕੀ ਉਸ ਤੋਂ ਨਾ ਇੱਕ ਸੈਕਿੰਡ ਇੱਕ ਮਿੰਟ ਘੱਟ ਸਕਦਾ, ਨਾ ਹੀ ਵੱਧ ਸਕਦਾ। ਉਹ ਜ਼ਿੰਦਗੀ ਗੁਜ਼ਾਰਨੀ ਗੁਜ਼ਾਰਨੀ, ਔਰ ਉਹ ਜ਼ਿੰਦਗੀ ਕਿਸ ਤਰ੍ਹਾਂ ਗੁਜ਼ਾਰਨੀ? ਸਿਰਫ ਦੋ ਹਦੀਸਾਂ, ਦੁਨੀਆਂ ਤੇ ਦੋ ਇਨਸਾਨਾਂ ਦੀ ਜ਼ਿੰਦਗੀ ਕੈਸੀ, ਔਰ ਆਖਰਤ ਦੇ ਅੰਦਰ ਦੋ ਕਿਸਮ ਦੇ ਇਨਸਾਨਾਂ ਦੀ ਜ਼ਿੰਦਗੀ ਕੈਸੀ ਹੋਏਗੀ? ਅੱਲਾਹ ਰੱਬੁਲ ਇੱਜ਼ਤ ਉਹਨਾਂ ਦੋ ਸ਼ਖਸਾਂ ਦੇ ਅੰਦਰੋਂ ਜਿਹੜਾ ਖੁਸ਼ਕਿਸਮਤ, ਖੁਸ਼ਬਖਸ਼ਤ, ਅੱਛੇ ਮੁਕਦਰਾਂ ਵਾਲਾ, ਨਸੀਬਾਂ ਵਾਲਾ, ਅੱਲਾਹ ਦੀ ਤਰਫੋਂ ਸੁਰਖਰੂ ਹੋਣ ਵਾਲਾ, ਅੱਲਾਹ ਰੱਬੁਲ ਇੱਜ਼ਤ ਸਾਨੂੰ ਵੀ ਉਹਨਾਂ ਖੁਸ਼ ਨਸੀਬਾਂ ਦੇ ਅੰਦਰ ਸ਼ਾਮਿਲ ਫਰਮਾ ਲੈ। ਆਮੀਨ ਕਹਿ ਛੱਡੋ। ਤਵੱਜੋ ਨਾਲ ਇਨਸ਼ਾਅੱਲਾ ਦਿਲ ਜਮੀ ਦੇ ਨਾਲ ਬੈਠਣਾ, ਅੱਲਾ ਇਸ ਮੁਕਾਮ ਤੇ ਮਿਲ ਬੈਠਣਾ, ਜਮ੍ਹਾਂ ਹੋਣਾ ਆਪਣੀ ਬੁਲੰਦ ਬਾਰਗਾਹ ਦੇ ਅੰਦਰ, ਸ਼ਰਫ ਕਬੂਲੀਅਤ ਅਤਾ ਫਰਮਾਏ। ਪਾਕ ਪੈਗੰਬਰ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਆਮਿਨਾ ਦੇ ਲਾਲ ਪੈਕਰੇ ਹੁਸਨ ਜਮਾਲ, ਸਾਹਬੇ ਸ਼ਰਫੋ ਕਮਾਲ, ਜੱਗਾਂ ਦੇ ਪੀਰ ਰੱਬ ਦੇ ਹਬੀਬ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਨਬੀ ਦਾ ਫਰਮਾਨ ਆਮਿਨਾ ਦੇ ਲਾਲ ਦੀ ਜ਼ੁਬਾਨੋਂ ਨਿਕਲੇ ਕਲਮੇ ਨੇ, ਅਦੁਨੀਆ ਸਿਜਨੁਲ ਮੁਮਿਨ ਵਜਨਤੁਲ ਕਾਫਿਰ। ਅੱਲਾ ਦੇ ਪਾਕ ਪੈਗੰਬਰ ਜਨਾਬ ਮੁਹੰਮਦ ਪੜ੍ਹ ਲੈ ਸੱਲੱਲਾਹੁ ਅਲੈਹਿ ਵਸੱਲਮ, ਥੱਲੇ ਨਹੀਂ ਦੇਖਣਾ ਤਵੱਜੋ ਮੇਰੇ ਵੱਲੇ, ਜੇ ਅੱਲਾ ਦਾ ਕੁਰਾਨ ਸੁਣਨਾ ਹੀ, ਰੱਜ ਰੱਜ ਕੇ ਸੋਹਣੇ ਮੁਸਤਫਾ ਦਾ ਫਰਮਾਨ ਸੁਣਨਾ ਹੀ, ਤੇ ਫਿਰ ਜ਼ਰਾ ਗੌਰੋ ਫਿਕਰ ਨਾਲ, ਸੋਚ ਤੇ ਸਮਝਦਾਰੀ ਨਾਲ, ਦਿਲੋ ਦਿਮਾਗ ਹਾਜ਼ਰ ਕਰਕੇ ਬੈਠੀ, ਇਨਸ਼ਾਅੱਲਾ ਅੱਲਾ ਆਉਣ ਦਾ ਮੁੱਲ ਪਾ ਦੇਣਗੇ, ਅੱਲਾ ਰੰਗ ਲਾ ਦੇਣਗੇ, ਅੱਲਾ ਦੁਨੀਆ ਆਖਰਤ ਦੀਆਂ ਇੱਜ਼ਤਾਂ ਤੇ ਸ਼ਾਨਾਂ ਨਾਲ ਮਾਲਾ ਮਾਲ ਫਰਮਾ ਦੇਣਗੇ। ਮੇਰੇ ਔਰ ਤੇਰੇ ਪੀਰੋ ਮੁਰਸ਼ਦ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਨਬੀ ਦਾ ਫਰਮਾਨ ਹੈ, ਦੁਨੀਆ ਤੇ ਦੋ ਕਿਸਮ ਦੇ ਬੰਦੇ ਜ਼ਿੰਦਗੀ ਗੁਜ਼ਾਰਦੇ ਨੇ, ਅਦ ਦੁਨੀਆ ਸਿਜਨੁਲ ਮੁਮਿਨ ਵਜਨਤੁਲ ਕਾਫਿਰ, ਜੱਗਾਂ ਦੇ ਪੀਰ ਦਾ ਫਰਮਾਨ ਹੈ, ਜਿਹੜਾ ਬੰਦਾ ਇਮਾਨਦਾਰ, ਜਿਹੜਾ ਬੰਦਾ ਹਲਾਲ ਖਾਣ ਵਾਲਾ, ਜਿਹੜਾ ਬੰਦਾ ਹਰਾਮ ਕੋਲੋਂ ਬਚਣ ਵਾਲਾ, ਕਿਸੇ ਦੀ ਇੱਜ਼ਤ ਦੀ ਹਿਫਾਜ਼ਤ ਕਰਨ ਵਾਲਾ, ਕਿਸੇ ਦੀ ਇੱਜ਼ਤ ਤੇ ਹੱਥ ਪਾਉਣ ਵਾਲਾ ਨਹੀਂ, ਬੇਨਮਾਜ਼ੀ ਨਹੀਂ ਨਮਾਜ਼ ਪੜ੍ਹਨ ਵਾਲਾ, ਅੱਲਾ ਦੇ ਕੁਰਾਨ ਨੂੰ ਭੁਲਾਉਣ ਵਾਲਾ ਨਹੀਂ, ਬਲਕਿ ਕੁਰਾਨ ਨਾਲ ਸੱਚੀਆਂ ਮੁਹੱਬਤਾਂ ਪਾਉਣ ਵਾਲਾ। ਮੇਰੇ ਔਰ ਤੇਰੇ ਪੀਰੋ ਮੁਰਸ਼ਦ ਦਾ ਫਰਮਾਨ ਹੈ, ਅਦ ਦੁਨੀਆ ਸਿਜਨੁਲ ਮੁਮਿਨ, ਜਿਹੜਾ ਮੋਮਨ ਬੰਦਾ ਹੈ ਆ ਦੁਨੀਆ ਉਹਦੇ ਵਾਸਤੇ ਇੱਕ ਕੈਦ ਖਾਨਾ ਹੈ, ਜਿਸ ਤਰ੍ਹਾਂ ਇੱਕ ਕੈਦੀ ਕਿਸੇ ਜੁਰਮ ਦੇ ਅੰਦਰ, ਕਿਸੇ ਸਜ਼ਾ ਦੇ ਅੰਦਰ, ਕਿਸੇ ਕਿਸਮ ਦੇ ਜ਼ੁਲਮ ਕਰਨ ਦੇ ਅੰਦਰ, ਕਿਸੇ ਜੇਲ੍ਹ ਦੇ ਅੰਦਰ ਜ਼ਿੰਦਗੀ ਗੁਜ਼ਾਰਦਾ, ਫਿਰ ਉਹਦੀ ਮਨਮਾਨੀ ਨਹੀਂ ਹੁੰਦੀ, ਉਹਦੀ ਮਰਜ਼ੀ ਨਹੀਂ ਚੱਲਦੀ, ਆਪਣੀ ਮਰਜ਼ੀ ਦੀ ਜ਼ਿੰਦਗੀ ਨਹੀਂ ਗੁਜ਼ਾਰ ਸਕਦਾ। ਮੇਰੇ ਔਰ ਤੇਰੇ ਪੀਰੋ ਮੁਰਸ਼ਦ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਨਬੀ ਨੇ ਫਰਮਾਇਆ ਮੋਮਨ ਇੱਕ ਕੈਦੀ ਦੀ ਤਰ੍ਹਾਂ, ਉਹਦੇ ਵਾਸਤੇ ਦੁਨੀਆ ਇੱਕ ਕੈਦ ਖਾਨਾ ਹੈ, ਮੋਮਨ ਆਪਣੀ ਮਰਜ਼ੀ ਨਹੀਂ ਕਰ ਸਕਦਾ। ਅੱਲਾ ਦੇ ਪਾਕ ਪੈਗੰਬਰ ਨੇ ਫਰਮਾਇਆ ਵਜਨ ਨਤੁਲ ਕਾਫਿਰ, ਜਿਹੜਾ ਨਾ ਫਰਮਾਨ ਕਾਫਰ ਬੰਦਾ, ਅੱਲਾ ਰੱਬੁਲ ਇੱਜ਼ਤ ਨੂੰ ਭੁੱਲ ਚੁੱਕਿਆ,
अल्लाह नाल ताल्लुक तोड़ चुके हैं, अल्लाह रब्बुल इज्जत तो बेगाना हो चुके हैं। अल्लाह अकबर, अल्लाह मोमन वास्ते दुनिया कैद खाना है ते अल्लाह दे बागी बंदे वास्ते अल्लाह रब्बुल इज्जत फरमा रहे ने उन्दे वास्ते आखरत दे कुंदर कुछ नहीं, उन्दे वास्ते दुनिया ही जन्नत है। जड़ा बंदा अल्लाह दा बागी, अल्लाह रब्बुल इज्जत दा नाम फरमान है, पाक पैगंबर जनाब मुहम्मद सल्लल्लाहु अलैहि वसल्लम नबी ने फरमाया मोमन वास्ते दुनिया कैद खाना और ना फरमान बंदे वास्ते अल्लाह रब्बुल इज्जत नाल जड़ा ताल्लुक तोड़ चुके हैं, अपने अल्लाह रब्बुल इज्जत नूं भुला चुके हैं, अपने अल्लाह नूं नाराज कर चुके हैं, उदे वास्ते एक दुनिया कैद खाना, उदे वास्ते दुनिया जन्नत, मोमन वास्ते दुनिया कैद खाना। ये दुनिया ते दो इंसान ने और आखरत अंदर भी इन्हां ही दो बंदियां दी मिसाल बयान करांगा अल्लाह दा कुरान, एक हदीस सुनावांगा तवज्जो नाल। नबी करीम जनाब मुहम्मद पढ़ लो, फिर एक बारी पढ़ लो। सोने नबी दा सोना नाम जिंद विच दो मीमा, सोने नबी दा सोना नाम जिंद विच दो मीमा, तुसा पढ़ लो दरूद सलाम जिंद विच दो मीमा। सोने नबी दा सोना नाम जिंद विच दो मीमा, तुसा पढ़ लो दरूद सलाम जिंद विच दो मीमा। मक्के विचों सूरज चमकदाया, मक्के विचों सूरज चमकदाया, आके सारे जगनू जगाया, आके सारे जगनू जगाया, सारे बन जो उस दे गुलाम जिंद विच दो मीमा। सोने नबी दा सोना नाम जिंद विच दो मीमा, असा पढ़ दे दरूद सलाम जिंद विच दो मीमा। जात भी उस दी आला है, बात भी उस दी आला है, शान उस दी आला है, मुकाम भी उस दा आला है, सोना काली कमली वाला है। कह दो कंजूसी छड़ दो, इंशाल्लाह मजा आएगा। जात भी उस दी आला है, बात उस दी आला है, शान भी उस दी आला है, मुकाम उस दा आला है, सोना काली कमली वाला है, सोना काली कमली वाला है, सोना बनया रब दा इनाम जिंद विच दो मीमा। सोने नबी दा सोना नाम ओ जिंद विच दो मीमा, तुसी पढ़ लो दरूद सलाम जिंद विच दो मीमा। ये मैं तेनू दरूद दा याद करवा दिता ई, टाइम जाया ना करी, ये कड़ियां बड़ियां कीमती ने मेरे और तेरे पीरो मुर्शद जनाबे मुहम्मद सल्लल्लाहु अलैहि वसल्लम ने दोवां बंदियां दी मिसाल दिती है। तेरे मेरे महबूब पैगंबर ने फरमाया जेड़ा मोमन बंदा है अल्लाह के दुआए अल्लाह सानू ना फरमाना अंदर शामिल ना करे, बल्कि अल्लाह ईमान दी दौलत नसीब फरमा देवे, वगरना ना फरमान जालम फाजर फासक बंदे मुजरम लोग। मैं एक हदीस पढ़ांगा अल्लाह दे कुरान दी, एक आयत भी नाल पढ़दा जाऊंगा। सूरा सजदा है, अल्लाह फरमा रहे वाला उतारा इज़िल मुजरिमून ना किसू रूसिहिम ना किसू रूसिहिम इंदा रब्बिहिम रब्बना अबसरना वसमेना फरजेना नामल सालिहन इन्ना मुकिनून। मुजरम बंदे अल्लाह दे दरबार चे पेश किते जाऊंगे, सामने मेरे महबूब खड़े होंगे। अल्लाहु अकबर, अल्लाह अल्लाह दे कुरान ने नक्शे बयान कर दिते ने, फरमाया मेरे पाक पैगंबर मुहम्मद सल्लल्लाहु अलैहि वसल्लम नबी जी देख लो ये कौन लोग ने जिन्ना ने अजान ते सुनी पर मेरे आवाज ते लब्बैक नहीं आखिया,
अपनी मर्जी की अपनी दुकान नहीं छोड़ी अपना मकान नहीं छोड़िया अपना बिस्तर नहीं छोड़िया अपनी मनमानी कर दे रहा है अल्लाह अकबर अल्लाह इज़िल मुजरिमून ए मुजरम लोग ने मेरे पाक महबूब नबी नू अल्लाह सारे मुजरमा दी साफ अंदर खड़े हुए लोगों की ज़ियारत करवान के दिखा छड़नगे ये कौन लोग ने ये केड़े बदबख्त ने ये कौन जालम ने अल्लाह अकबर अल्लाह जिन्हें दुनिया ते अदान सुनी जिन्हें दुनिया ते अल्लाह का पैगाम सुनिया लेकिन अल्लाह के पैगाम ते गौर नहीं किया अल्लाह अकबर की आवाज़ ते गौर नहीं किया ये कौन लोग ने जिन्हें हराम खादा ये कौन लोग ने जिन्हें दना किया ये कौन लोग ने जिन्हें शराबा पीतिया ने ये कौन लोग ने जिन्हें अपने मुसलमान भाई की इज्जत नू ताकदार किया ये कौन ने ये हर एक दुनिया ते जुलम ते ज़ियादती करन वाले ने ना कि सोरू सेहम अल्लाह नू कहनगे अल्लाह सानू सजदा करन दी तौफीक दे दे जिन्हें दुनिया ते सजदा नहीं किया अल्लाह रब्बुल इज्जत दे हां उत्थे सजदे दी इजाजत चाहणगे जिन्हें दुनिया ते सर सजदे अंदर नहीं रखिया जिन्हें दुनिया ते सर नहीं झुकाया अल्लाह अकबर अल्लाह कयामत वाले दिन सजदे दियां इजाजत मंगणगे लेकिन कुरान ने नक्शे बयान किते ने वाला उतारा इज़िल मुजरिमून ना कि सूरू सेहम सजदा करन लगणगे इंदा रब्बिहिम अल्लाह रब्बुल इज्जत सजदा करन दी तौफीक नहीं देंगे अपने मुंह परने नक दे परने जमीन ते डिग पैणगे ये कौन है जिन्हें दुनिया ते सजदा नहीं किया ये कौन है जिन्हों क्या नमाज पढ़ लै तू चल ते मैं आया नमाज पढ़ लै मेरे कपड़े नहीं ठीक नमाज पढ़ लै बस छोटा जहा काम मैं करके आया अपनी जुबानों कहेंगे सजदा करन लगनगे मुंह पर ने जमीन ते जा पैनगे मुंह दे बल ते अपनी जुबान तो की कहेंगे रब्बाना अबसरना अल्लाह असी वेख लिया वसमेना असी सुन लिया फरजेना एक वर दुनिया ते जान दी इजाजत मंगणगे नाम अल सवाली हन इन्ना मुकिनून अल्लाह रब्बुल इज्जत नू कहणगे अल्लाह असी तेरे अगे सजदे करके आवांगे नेकियां करके आवांगे फिर मोहलत नहीं मिल सकेगी अल्लाह अकबर अल्लाह अद दुनिया सिजनुल मोमिन व जन नतुल काफिर काफर ना फरमान बंदा अल्लाह नालो ताल्लुक तोड़न वाला बंदा उंदे वास्ते दुनिया ही जन्नत है ते मोमन बंदे वास्ते दुनिया कैद खाना है अल्लाह अकबर अल्लाह मोमन बन जा फाजर ना बन फासिक ना बन ना फरमान ना बन अल्लाह नाल ताल्लुक तोड़न वाला ना बन अल्लाह अकबर अल्लाह नबी करीम जनाब मुहम्मद कह दियो सल्लल्लाहु अलैहि वसल्लम जगह दे पीर ने फरमाया मोमन एक कैदी दी तरह जिंदगी गुजारदा है मोमन अपनी मर्जी नहीं करता गालियां नहीं देंदा मोमन तरह तरह दे फितने फसाद बरपा नहीं करता मोमन हर किस्म दी गुनाह तो छोटे मोटे हर सगीरा कबीरा गुनाह तो बचण दी कोशिश करदा है हर बड़ी तो बड़ी छोटी तो छोटी नेकी नू पा लैण दी कोशिश करदा अल्लाह दे महबूब पैगंबर जनाबे मुहम्मद सल्लल्लाहु अलैहि वसल्लम नबी ने फरमाया जड़ा बंदा मोमने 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 रमजान ताज़ा ताज़ा ही गुजरिया है अजे तक कल रमजान अलविदा होया रमजान ने ईमान दी दौलत दित्ती रमजान ने अल्लाह दा कुरान दिता रमजान ने तेनू जिक्र अज़कार दिते रमजान ने हमदर्दी अखुवतदारी ते सिला रहमी दे दामन नू पकड़न दा दरस दिता है अल्लाह दे पाक पैगंबर सल्लल्लाहु अलैहि वसल्लम नबी दा फरमाने जेड़ा बंदा फाजरे ओनू किसे किस्म दा गुनाह करन
ਕਰਨ ਲੱਗਿਆ। ਅੱਲਾ ਦਾ ਡਰ ਨਹੀਂ ਆਉਂਦਾ, ਮੋਮਨ ਬੰਦਾ ਗੁਨਾਹ ਤੋਂ ਕਿੰਨਾ ਡਰਦਾ। ਅੱਲਾਹੁ ਅਕਬਰ। ਅੱਲਾ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਨਬੀ ਨੇ ਫਰਮਾਇਆ, ਫਾਜਰ ਬੰਦਾ ਨਾ ਫਰਮਾਨ ਬੰਦਾ, ਉਹਦੇ ਵਾਸਤੇ ਗੁਨਾਹ ਕਰਨਾ ਇਤਨਾ ਆਸਾਨ ਹੈ, ਇਤਨਾ ਆਸਾਨ ਹੈ, ਇਤਨਾ ਆਸਾਨ ਹੈ, ਜਿਹੜਾ ਅੱਲਾ ਦਾ ਬਾਗੀ ਹੋ ਚੁੱਕਿਆ, ਅੱਲਾ ਨਾਲ ਤਾਲੁਕ ਤੋੜ ਚੁੱਕਿਆ। ਕਿਹੜੇ ਅੱਲਾ ਨਾਲ ਤੂੰ ਤਾਲੁਕ ਤੋੜਿਆ? ਕਿਹੜੇ ਰੱਬ ਰਹਿਮਾਨ ਨਾਲ ਤੂੰ ਤਾਲੁਕ ਤੋੜਿਆ? ਕਿਹੜੇ ਸੋਹਣੇ ਪਰਵਰਦਿਗਾਰ ਨਾਲ ਤੂੰ ਤਾਲੁਕ ਤੋੜ ਚੁੱਕਿਆ ਏ, ਤੇ ਆਪਣੇ ਰਿਸ਼ਤੇ ਸ਼ੈਤਾਨ ਨਾਲ ਜੋੜ ਚੁੱਕਿਆ? ਅੱਲਾਹੁ ਅਕਬਰ। ਅੱਲਾ ਉਹ ਰੱਬ ਰਹਿਮਾਨ ਕੌਣ ਏ? ਅੱਲਾਹੁ ਲਾ ਇਲਾਹਾ ਇੱਲਾ ਹੁਵਲ ਹਯ੍ਯੁਲ ਕਯੂਮ ਲਾ ਤਾਖੁਜ਼ੁਹੁ ਸਿਨਤੁਂ ਵਲਾ ਨੌਮ। ਤੂੰ ਆਪਣੇ ਅੱਲਾ ਤੋਂ ਦੂਰ ਕਿਉਂ ਹੋਇਆ? ਆਪਣੇ ਪੈਦਾ ਕਰਨ ਵਾਲੇ ਖਾਲਿਕ ਮਾਲਿਕ ਰੱਬ ਰਹਿਮਾਨ ਤੋਂ ਦੂਰੀ ਕਿਉਂ ਇਖਤਿਆਰ ਕੀਤੀ? ਮੂੰਹ ਕਿਉਂ ਮੋੜਿਆ? ਉਹ ਐਸਾ ਪਰਵਰਦਿਗਾਰ ਕਿ ਜਿਹਦੇ ਨਾਲ ਤੂੰ ਤਾਲੁਕ ਤੋੜੇਗਾ ਫਿਰ ਵੀ ਤੂੰ ਉਸ ਰੱਬ ਰਹਿਮਾਨ ਦਾ ਕੋਈ ਨੁਕਸਾਨ ਨਹੀਂ ਕਰ ਸਕਦਾ। ਅੱਲਾਹ ਨੇ ਜੋ ਇੱਜ਼ਤਾਂ ਆਪਣੀਆਂ ਬਣਾਈਆਂ ਨੇ ਉਹ ਸ਼ਾਨਾ ਬਰਕਰਾਰ ਨੇ। ਅਗਰ ਤੂੰ ਅੱਲਾਹ ਰੱਬੁਲ ਇੱਜ਼ਤ ਨਾਲ ਤਾਲੁਕ ਤੋੜੇਗਾ ਤੂੰ ਆਪਣਾ ਹੀ ਨੁਕਸਾਨ ਕਰੇਗਾ, ਅਗਰ ਤਾਲੁਕ ਜੋੜੇਗਾ ਫਿਰ ਤੂੰ ਆਪਣੀ ਦੁਨੀਆ ਆਖਰਤ ਦੀ ਇੱਜ਼ਤ ਅੱਲਾਹ ਕੋਲੋਂ ਪਾ ਲਵੇਗਾ। ਕੌਣ ਸਾਡੇ ਰੱਬ ਰਹਿਮਾਨ ਨੇ? ਸ਼ਾਇਰ ਨੇ ਬੜੀ ਪਿਆਰੀ ਬਾਤ ਕੀਤੀ, ਸਾਡਾ ਸੋਹਣਾ ਹੀ ਰੱਬ ਰਹਿਮਾਨ, ਸਾਡਾ ਸੋਹਣਾ ਹੀ ਰੱਬ ਰਹਿਮਾਨ, ਸਾਡਾ ਸੋਹਣਾ ਹੀ ਰੱਬ ਰਹਿਮਾਨ, ਸਾਡਾ ਸੋਹਣਾ ਹੀ ਰੱਬ ਰਹਿਮਾਨ। ਅਸੀਂ ਤਾਂ ਸਾਰੇ ਸੌ ਜਾਣੇ ਆ, ਅਸਾਂ ਤਾਂ ਸਾਰੇ ਸੌ ਜਾਣੇ ਆ, ਉਹ ਰੱਖਦਾ ਆਪ ਖਿਆਲ, ਸਾਡਾ ਸੋਹਣਾ ਹੈ ਰੱਬ ਰਹਿਮਾਨ, ਸਾਡਾ ਸੋਹਣਾ ਹੀ ਰੱਬ ਰਹਿਮਾਨ। ਉਹਨੇ ਕੀਤਾ ਸਾਡੇ ਉੱਤੇ ਇਹਸਾਨ, ਦਿੱਤਾ ਸੋਹਣਾ ਨਬੀ ਸੁਲਤਾਨ, ਸਾਡਾ ਸੋਹਣਾ ਹੀ ਰੱਬ ਰਹਿਮਾਨ। ਗੂੰਗਿਆਂ ਨੂੰ ਛੁੱਟੀ, ਬਾਕੀ ਕਹਿ ਦਿਓ ਸੁਭਾਨ ਅੱਲਾ। ਇਨਸ਼ਾਅੱਲਾ ਸੁਭਾਨ ਅੱਲਾ ਕਹਿੰਦੇ ਜਾਓ, ਅੱਲਾ ਕੋਲੋਂ ਰਹਿਮਤਾਂ ਪਾਉਂਦੇ ਜਾਓ। ਰੱਬ ਕੀਤਾ ਸਾਡੇ ਉੱਤੇ ਇਹਸਾਨ, ਸਾਨੂੰ ਦਿੱਤਾ ਮਦਨੀ ਸੁਲਤਾਨ, ਸਾਡਾ ਸੋਹਣਾ ਹੀ ਰੱਬ ਰਹਿਮਾਨ, ਉਹ ਸਾਡਾ ਸੋਹਣਾ ਹੀ ਰੱਬ ਰਹਿਮਾਨ, ਸਾਡਾ ਸੋਹਣਾ ਹੀ ਰੱਬ ਰਹਿਮਾਨ। ਉਲਾਦਾ ਖੁਦੋ ਅਤਾਂਦਾ ਏ, ਉਲਾਦਾ ਖੁਦੋ ਅਤਾਂਦਾ ਏ, ਬਾਰਸ਼ਾ ਖੁਦ ਬਰਸਾਂਦਾ ਏ, ਉਲਾਦਾ ਖੁਦੋ ਅਤਾਂਦਾ ਏ, ਬਾਰਸ਼ਾ ਖੁਦ ਬਰਸਾਂਦਾ ਏ, ਸ਼ਫਾਵਾਂ ਖੁਦੋ ਅਤਾਂਦਾ ਏ, ਹਵਾਵਾਂ ਖੁਦੋ ਚਲਾਂਦਾ ਏ, ਕਿਤੇ ਬੇਟੀਆਂ ਦਿੱਤੀ ਜਾਂਦਾ ਏ, ਕਿਤੇ ਬੇਟੇ ਦਿੱਤੀ ਜਾਂਦਾ ਏ, ਕਿਤੇ ਕੁਛ ਵੀ ਨਹੀਂ ਅਤਾਂਦਾ ਏ, ਕਿਤੇ ਬੇਟੀਆਂ ਦਿੱਤੀ ਜਾਂਦਾ ਏ, ਕਿਤੇ ਬੇਟੇ ਦਿੱਤੀ ਜਾਂਦਾ ਏ, ਕਿਤੇ ਕੁਛ ਵੀ ਨਹੀਂ ਅਤਾਂਦਾ ਏ। ਤੂੰ ਉਸ ਦੇ ਕਰ ਅਧਿਕਾਰ, ਸਾਡਾ ਸੋਹਣਾ ਹੀ ਰੱਬ ਰਹਿਮਾਨ, ਉਹ ਤੇਰਾ ਸੋਹਣਾ ਹੀ ਰੱਬ ਰਹਿਮਾਨ, ਉਹ ਸਾਡਾ ਸੋਹਣਾ ਹੀ ਰੱਬ ਰਹਿਮਾਨ। ਅਸਾਂ ਤਾਂ ਸਾਰੇ ਸੌ ਜਾਣੇ ਆ, ਉਹ ਰੱਖਦਾ ਆਪ ਖਿਆਲ, ਸਾਡਾ ਸੋਹਣਾ ਹੀ ਰੱਬ ਰਹਿਮਾਨ। ਦੁਨੀਆਂ ਦੀ ਜ਼ਿੰਦਗੀ ਗੁਜ਼ਰ ਜਾਏਗੀ, ਜਿਹਨੇ ਦੁਨੀਆਂ ਨੂੰ ਜੰਨਤ ਸਮਝਿਆ ਉਹਦੀ ਵੀ ਗੁਜ਼ਰ ਜਾਏਗੀ, ਜਿਹਨੇ ਇੱਕ ਕੈਦੀ ਦੀ ਤਰ੍ਹਾਂ ਜ਼ਿੰਦਗੀ ਗੁਜ਼ਾਰੀ ਉਸ ਬੰਦੇ ਦੀ ਵੀ ਜ਼ਿੰਦਗੀ ਗੁਜ਼ਰ ਜਾਏਗੀ, ਲੇਕਿਨ ਆਖਰਤ ਦੀ ਜ਼ਿੰਦਗੀ ਖਤਮ ਹੋਣ ਵਾਲੀ ਨਹੀਂ। ਨਬੀ ਕਰੀਮ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਦੋਨੋਂ ਬੰਦੇ ਹੀ ਅੱਲਾਹ ਦੇ ਦਰਬਾਰ ਅੰਦਰ ਆਵਣਗੇ, ਜਿਹਨੇ ਦੁਨੀਆਂ ਨੂੰ ਜੰਨਤ ਸਮਝਿਆ, ਦੁਨੀਆਂ 'ਤੇ ਆਪਣੇ ਮਨਮਾਨੀ ਕੀਤੀ, ਔਰ ਜਿਹਨੇ ਅੱਲਾਹ ਰੱਬੁਲ ਇੱਜ਼ਤ ਦੀਆਂ ਉਸਦੇ ਰਸੂਲ ਦੀਆਂ ਮੰਨ ਕੇ ਜ਼ਿੰਦਗੀ ਗੁਜ਼ਾਰੀ, ਉਹ ਵੀ ਅੱਲਾਹ ਦੇ ਹਾਂ ਪੇਸ਼ ਹੋ ਜਾਏਗਾ। ਕੁਰਾਨ ਸੁਣ ਲਈ ਔਰ ਹਦੀਸ ਦਾ ਤਰਜਮਾ ਸੁਣ ਲਈ, ਮੈਂ ਬਾਅਦ ਮੌਕਾ ਦਿਆਂ। ਅੱਲਾਹ ਦੇ ਪਾਕ ਪੈਗੰਬਰ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨਬੀ ਨੇ ਫਰਮਾਇਆ, ਦੋਨੋਂ ਬੰਦੇ ਹੀ ਅੱਲਾਹ ਦੇ ਹਾਂ ਪੇਸ਼ ਕੀਤੇ ਜਾਣਗੇ,
ਮਨ ਜਾਣਾ ਮਨ ਅੱਲਾ ਦੇ ਹਾਂ ਪੇਸ਼ ਹੋਣਾ ਹੀ ਹੋਣਾ, ਅੱਲਾ ਦੇ ਹਾਂ ਜਾਣਾ ਹੀ ਜਾਣਾ। ਅੱਲਾਹੁ ਅਕਬਰ। ਅੱਲਾ ਰੱਬੁਲ ਇੱਜ਼ਤ ਨੂੰ ਆਪਣੀ ਜ਼ਿੰਦਗੀ ਦੇ ਸਵਾਲਾਂ ਦਾ ਜਵਾਬ ਦੇਣਾ ਹੀ ਦੇਣਾ। ਅੱਲਾਹੁ ਅਕਬਰ। ਅੱਲਾ ਦੁਨੀਆਂ ਦੀ ਅਦਾਲਤ ਕਚਹਿਰੀ ਪਰੇ ਪੰਚਾਇਤ ਦੇ ਫੈਸਲੇ ਰੱਦ ਹੋ ਸਕਦੇ ਨੇ, ਲੇਕਿਨ ਤੇਰੇ ਅੱਲਾ ਰੱਬੁਲ ਇੱਜ਼ਤ ਦੇ ਫੈਸਲੇ ਤਬਦੀਲ ਹੋਣ ਵਾਲੇ ਕਦੀ ਨਹੀਂ ਦੇ। ਦੋਨੋਂ ਹੀ ਅੱਲਾਹ ਦੇ ਦਰਬਾਰ ਅੰਦਰ ਆ ਗਏ। ਸਭ ਤੋਂ ਪਹਿਲੇ ਅੱਲਾ ਰੱਬੁਲ ਇੱਜ਼ਤ ਦੇ ਦਰਬਾਰ ਅੰਦਰ ਮੋਮਨ ਪੇਸ਼ ਕੀਤਾ ਜਾਏਗਾ। ਮੇਰੀ ਦੁਆ ਹੈ ਅੱਲਾ ਰੱਬੁਲ ਇੱਜ਼ਤ ਸਾਨੂੰ ਸਭ ਨੂੰ ਮਰਦੇ ਦਮ ਤੱਕ ਇਮਾਨ ਦੀ ਸਲਾਮਤੀ ਨਸੀਬ ਫਰਮਾ ਦੇ। ਇਮਾਨ ਬੜੀ ਚੀਜ਼ ਹੈ, ਜੈਸਾ ਕਿ ਪੈਗੰਬਰ ਯੂਸਫ ਅਲੈਹਿ ਸਲਾਤੁ ਵਸਲਾਮ ਨੇ ਆਖਿਆ, ਤਵਫਾਨੀ ਮੁਸਲਿਮਨ ਵਅਲਹਿਕਨੀ ਬਿਸਵਾਲਹੀਨ। ਹਜ਼ਰਤ ਯੂਸਫ ਅਲੈਹਿ ਸਲਾਤੁ ਵਸਲਾਮ ਨੇ ਕੀ ਆਖਿਆ, ਅੱਲਾ ਮੈਨੂੰ ਮੁਸਲਮਾਨ ਬਣਾ ਕੇ ਇਮਾਨ ਦੀ ਸਲਾਮਤੀ ਦੇ ਕੇ ਦੁਨੀਆ ਤੋਂ ਲੈ ਜਾਈ ਤੇ ਮੈਨੂੰ ਨੇਕ ਤੇ ਸਾਲਹੀਨ ਲੋਕਾਂ ਦੇ ਅੰਦਰ ਸ਼ੁਮਾਰ ਫਰਮਾ ਲਈ, ਨੇਕ ਤੇ ਸਾਲਹੀਨ ਲੋਕਾਂ ਦੀ ਸਾਫ ਅੰਦਰ ਖੜਿਆ ਫਰਮਾ ਲਈ। ਅੱਲਾ ਦੇ ਪਾਕ ਮਹਿਬੂਬ ਜਨਾਬ ਮੁਹੰਮਦ ਕਹਿ ਦਿਓ ਸੱਲੱਲਾਹੁ ਅਲੈਹਿ ਵਸੱਲਮ। ਮੁਸਨਦ ਅਹਿਮਦ ਦੇ ਅੰਦਰ ਹਦੀਸ ਮੌਜੂਦ ਹੈ, ਜਿਹੜਾ ਬੰਦਾ ਰਸੂਲੁੱਲਾ ਸੱਲਸਲਮ ਦੀ ਜ਼ਾਤ ਤੇ ਆਪ ਦਾ ਨਾਮੇ ਨਾਮੀ ਇਸਮੇ ਗਰਾਮੀ ਸੁਣ ਕੇ ਇੱਕ ਦਫ਼ਾ ਦਰੂਦ ਪੜ੍ਹਦਾ, ਅੱਲਾ ਉਹਦੇ 10 ਦਰਜੇ ਬੁਲੰਦ ਫਰਮਾ ਦਿੰਦੇ ਨੇ, 10 ਗੁਨਾਹ ਮਾਫ਼ ਫਰਮਾ ਕੇ ਅੱਲਾ 10 ਨੇਕੀਆਂ ਦਾ ਮਾਲਾ ਮਾਲ ਫਰਮਾ ਦਿੰਦੇ। ਚੋਪਣੀ ਬਈਦਾਦ ਦੇ ਕੁਛ ਹੋ ਗਏ ਨੇ ਤੇ ਇਨਸ਼ਾ ਅੱਲਾ ਹੁਣ ਦੀ ਗੱਲ ਵੀ ਮੁੱਕਣ ਲੱਗੀ। ਅੱਲਾ ਤੁਹਾਡਾ ਆਉਣਾ ਕਬੂਲ ਫਰਮਾਏ। ਉਸ ਨਬੀ ਦਾ ਸ਼ਾਨ ਬੜਾ, ਮੁਕਾਮ ਬੜਾ, ਅਜ਼ਮਤ ਬੜੀ, ਰਿਫਤ ਬੜੀ, ਬੁਲੰਦੀ ਬੜੀ। ਉਸ ਨਬੀ ਦੀ ਸ਼ਾਨ ਔਰ ਮੁਕਾਮ ਕੀ ਹੈ? ਨਾਤ ਸੋਹਣੇ ਦੀ ਮੈਂ ਜਦੋਂ ਵੀ ਸੁਣਾਵਾਂ ਤੇ ਦਿਲਾਂ ਨੂੰ ਸਕੂਨ ਮਿਲਦਾ ਏ। ਨਾਤ ਸੋਹਣੇ ਦੀ ਮੈਂ ਜਦੋਂ ਵੀ ਸੁਣਾਵਾਂ ਤੇ ਦਿਲਾਂ ਨੂੰ ਸਕੂਨ ਮਿਲਦਾ ਏ। ਉਹਦੇ ਨਾਮ ਉੱਤੋਂ ਜ਼ਿੰਦਗੀ ਲੁਟਾਵਾਂ, ਉਹਦੇ ਨਾਮ ਉੱਤੋਂ ਜ਼ਿੰਦਗੀ ਲੁਟਾਵਾਂ ਤੇ ਦਿਲਾਂ ਨੂੰ ਸਕੂਨ ਮਿਲਦਾ ਏ। ਉਹਦੇ ਨਾਮ ਉੱਤੋਂ ਵਾਰੇ ਵਾਰੀ ਜਾਵਾਂ ਤੇ ਦਿਲਾਂ ਨੂੰ ਸਕੂਨ ਮਿਲਦਾ ਏ, ਦਿਲਾਂ ਨੂੰ ਸਕੂਨ ਮਿਲਦਾ ਏ। ਸ਼ਾਨ ਮਦਣੀ ਦੀ ਤੈਨੂੰ ਸੁਣਾਵਾਂ ਤੇ ਦਿਲਾਂ ਨੂੰ ਸਕੂਨ ਮਿਲਦਾ ਏ। ਰੱਬ ਤੇਰੇ ਉੱਤੇ ਅਹਿਸਾਨ ਆਜ਼ੀਮ ਕੀਤਾ ਏ, ਰੱਬ ਤੇਰੇ ਉੱਤੇ ਅਹਿਸਾਨ ਆਜ਼ੀਮ ਕੀਤਾ ਏ। ਰੱਬ ਸੋਹਣਾ ਇਹ ਮਦਣੀ ਹਬੀਬ ਦਿੱਤਾ ਏ, ਰੱਬ ਸੋਹਣਾ ਇਹ ਮਦਣੀ ਹਬੀਬ ਦਿੱਤਾ ਏ, ਰੱਬ ਸੋਹਣਾ ਏ ਬਦਰੇ ਮੁਨੀਰ ਦਿੱਤਾ ਏ। ਉਸ ਬਦਰੇ ਮੁਨੀਰ ਦੀਆਂ, ਉਸ ਬਦਰੇ ਮੁਨੀਰ ਦੀਆਂ ਨਾਤਾਂ ਸੁਣਾਵਾਂ ਤੇ ਦਿਲਾਂ ਨੂੰ ਸਕੂਨ ਮਿਲਦਾ ਏ। ਉਹਦੇ ਨਾਮ ਉੱਤੋਂ ਜਿੰਦੜੀ ਲੁਟਾਵਾਂ, ਉਹਦੇ ਨਾਮ ਉੱਤੋਂ ਜ਼ਿੰਦਗੀ ਲੁਟਾਵਾਂ ਤੇ ਦਿਲਾਂ ਨੂੰ ਸਕੂਨ ਮਿਲਦਾ ਏ। ਨਾਤ ਸੋਹਣੇ ਦੀ ਮੈਂ ਜਦੋਂ ਵੀ ਸੁਣਾਵਾਂ ਤੇ ਦਿਲਾਂ ਨੂੰ ਸਕੂਨ ਮਿਲਦਾ ਏ। ਦਿਨ ਹਸ਼ਰ ਦਾ ਜਦੋਂ ਵੀਰ ਆਏਗਾ, ਦਿਨ ਹਸ਼ਰ ਦਾ ਜਦੋਂ ਵੀਰ ਆਏਗਾ, ਮੇਰਾ ਮਦਣੀ ਸਫਾਰਿਸ਼ ਫਰਮਾਵੇਗਾ, ਨਾਲੇ ਹੱਥਾਂ ਨਾਲ ਕੌਸਰ ਪਿਲਾਵੇਗਾ, ਨਾਲੇ ਹੱਥਾਂ ਨਾਲ ਕੌਸਰ ਪਿਲਾਵੇਗਾ। ਪੀਣ ਵਾਲਾ ਤੂੰ ਮੈਂ ਬਣ ਜਾਵਾਂ ਤੇ ਦਿਲਾਂ ਨੂੰ ਸਕੂਨ ਮਿਲਦਾ ਏ। ਕਹਿ ਦਿਓ ਤੇ ਦਿਲਾਂ ਨੂੰ ਸਕੂਨ ਮਿਲਦਾ ਏ। ਉਹਦੇ ਨਾਮ ਉੱਤੋਂ ਜਿੰਦੜੀ ਲੁਟਾਵਾਂ ਤੇ ਦਿਲਾਂ ਨੂੰ ਸਕੂਨ ਮਿਲਦਾ ਏ। ਆਮਿਨਾ ਦੇ ਨਾਲ ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ। ਨਬੀ ਨੇ ਫਰਮਾਇਆ ਦੋਵੇਂ ਬੰਦੇ ਅੱਲਾ ਦੇ ਦਰਬਾਰ ਅੰਦਰ ਆ ਗਏ ਨੇ, ਪੇਸ਼ ਕੀਤੇ ਗਏ ਨੇ। ਇੱਕ ਕੌਣ ਹੈ ਜ਼ਾਲਮ? ਏ ਵਕਤ ਦਾ ਜ਼ਾਲਮ, ਵਕਤ ਦਾ ਫਾਜਰ ਗੁਨੇਗਾਰ,
ਅੱਲਾ ਨਾਲ ਤਾਲੁਕ ਤੋੜਨ ਵਾਲਾ, ਆਪਣੇ ਅੱਲਾ ਰੱਬੁਲ ਇੱਜ਼ਤ ਨੂੰ ਭੁਲਾ ਕੇ ਜ਼ਿੰਦਗੀ ਗੁਜ਼ਾਰਨ ਵਾਲਾ ਇੱਕ ਕੌਣ ਹੈ? ਜਿਹਨੂੰ ਕਦਮ ਕਦਮ ਤੇ ਆਪਣੇ ਅੱਲਾ ਰੱਬੁਲ ਇੱਜ਼ਤ ਦੀ ਯਾਦ ਹੀ ਰਹਿੰਦੀ ਹੈ, ਜਿਹਨੂੰ ਕਦਮ ਕਦਮ ਤੇ ਅੱਲਾ ਰੱਬੁਲ ਇੱਜ਼ਤ ਨਾਲ ਤਾਲੁਕ ਜੋੜਨ ਦੇ ਦੇਣ ਅੰਦਰ ਹੀ ਬਾਤਾਂ ਰਹਿੰਦੀਆਂ ਨੇ, ਦੋਨੋਂ ਬੰਦੇ ਆ ਜਾਣਗੇ। ਸੁਣ ਲਈ ਮੇਰੇ ਭਾਈ, ਦੁਨੀਆਂ ਦੀ ਅਯਾਸ਼ੀ, ਦੁਨੀਆਂ ਦੀ ਬਦਮਾਸ਼ੀ, ਇਹ ਦੁਨੀਆਂ ਦੀ ਦੌਲਤ, ਦੁਨੀਆਂ ਦੇ ਜ਼ੁਲਮ, ਦੁਨੀਆਂ ਦੀਆਂ ਜ਼ਿਆਦਤੀਆਂ, ਦੋਨੋਂ ਬੰਦੇ ਹੀ ਆ ਗਏ ਨੇ ਅੱਲਾ ਦੇ ਦਰਬਾਰ 'ਚ ਪੇਸ਼ ਕੀਤੇ ਗਏ ਨੇ। ਮੇਰੇ ਪਾਕ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨਬੀ ਨੇ ਫਰਮਾਇਆ, ਦੋਵੇਂ ਬੰਦੇ ਅੱਲਾ ਦੇ ਹਾਂ ਹਾਜ਼ਰ ਕੀਤੇ ਗਏ ਨੇ। ਪਹਿਲਾ ਬੰਦਾ ਉਹ ਹੈ ਜਿਹਨੂੰ ਦੌਲਤਾਂ ਮਿਲੀਆਂ, ਔਲਾਦ ਮਿਲੀ, ਸ਼ੋਹਰਤ ਮਿਲੀ, ਸਿਆਸਤ ਮਿਲੀ, ਇਲਮ ਮਿਲਿਆ, ਹਰ ਇੱਕ ਨਿਮਤ ਨਾਲ ਅੱਲਾ ਨੇ ਮਾਲਾ ਮਾਲ ਕੀਤਾ ਹੈ। ਅੱਲਾ ਰੱਬੁਲ ਇੱਜ਼ਤ ਨੇ ਰੰਗ ਲਾ ਦਿੱਤੇ ਨੇ, ਅੱਲਾ ਨੇ ਬਹਾਰਾਂ ਅਤਾ ਕਰ ਦਿੱਤੀਆਂ ਨੇ, ਅੱਲਾ ਨੇ ਸ਼ਾਨਾਂ ਦੇ ਦਿੱਤੀਆਂ ਨੇ, ਅੱਲਾ ਨੇ ਮੁਕਾਮ ਤੇ ਰਿਫਤਾਂ ਅਤਾ ਫਰਮਾ ਦਿੱਤੀਆਂ ਨੇ। ਮੇਰੇ ਮਹਿਬੂਬ ਪੈਗੰਬਰ ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨਬੀ ਨੇ ਫਰਮਾਇਆ, ਇਹਨੂੰ ਦੌਲਤ ਮਿਲੀ, ਔਲਾਦ ਮਿਲੀ, ਰਿਜ਼ਕ ਮਿਲਿਆ, ਸਭ ਕੁਛ, ਬੈਂਕ ਬੈਲੈਂਸ, ਜ਼ਮੀਨਾਂ ਮਿਲੀਆਂ, ਹਰ ਨਿਮਤ ਨਾਲ ਅੱਲਾ ਰੱਬੁਲ ਇੱਜ਼ਤ ਨੇ ਇਹਨੂੰ ਮਾਲਾ ਮਾਲ ਕੀਤਾ। ਲੇਕਿਨ ਇਹਨੇ ਅੱਲਾ ਨਾਲ ਤਾਲੁਕ ਤੋੜਿਆ, ਇਹਨੇ ਅੱਲਾ ਨਾਲ ਉਹ ਰਿਸ਼ਤਾ ਤੋੜਿਆ, ਇਹਨੇ ਆਪਣੇ ਅੱਲਾ ਰੱਬੁਲ ਇੱਜ਼ਤ ਨੂੰ ਭੁਲਾ ਕੇ ਜ਼ਿੰਦਗੀ ਗੁਜ਼ਾਰੀ ਹੈ, ਇਹ ਅੱਲਾ ਦੇ ਦਰਬਾਰ 'ਚ ਪੇਸ਼ ਕੀਤਾ ਗਿਆ। ਉਹ ਮੇਰੇ ਭਾਈ, ਮੁਜਰਮ ਬਣ ਕੇ ਪੇਸ਼ ਨਾ ਹੋਈਏ, ਅੱਲਾ ਦੇ ਹਾਂ ਮੋਮਨ ਬਣ ਕੇ ਪੇਸ਼ ਕੀਤੇ ਜਾਈਏ, ਇਮਾਨ ਦੀ ਹਾਲਤ 'ਚ ਅੱਲਾ ਦੇ ਹਾਂ ਪੇਸ਼ ਕੀਤੇ ਜਾਈਏ। ਨੇਕ ਤੇ ਅੱਛੇ ਮੁਕੱਦਰਾਂ ਨਸੀਬਾਂ ਵਾਲਿਆਂ ਦੀ ਸਾਫ ਅੰਦਰ ਅੱਲਾ ਤੇਰਾ ਮੇਰਾ ਵੀ ਸ਼ੁਮਾਰ ਫਰਮਾ ਲੈ, ਮੁਜਰਮਾਂ ਦੀ ਕਿਤਾਰ ਅੰਦਰ ਖੜੇ ਨਾ ਕੀਤੇ ਜਾਈਏ। ਮਹਿਬੂਬ ਪੈਗੰਬਰ ਮੁਹੰਮਦ ਰਸੂਲੁੱਲਾ ਸੱਲੱਲਾਹੁ ਅਲੈਹਿ ਵਸੱਲਮ ਨਬੀ ਨੇ ਫਰਮਾਇਆ, ਅੱਲਾ ਦੇ ਪਾਕ ਪੈਗੰਬਰ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨਬੀ ਨੇ ਫਰਮਾਇਆ, ਦੁਨੀਆਂ ਦੀ ਹਰ ਨਿਮਤ ਇਹਨੂੰ ਮਿਲੀ, ਲੇਕਿਨ ਇਹਨੇ ਅੱਲਾ ਰੱਬੁਲ ਇੱਜ਼ਤ ਨਾਲ ਤਾਲੁਕ ਤੋੜਿਆ, ਜ਼ੁਲਮ, ਜ਼ਿਆਦਤੀਆਂ, ਕਤਲੋ ਗਾਰਤ, ਫਿਤਨੇ, ਫਸਾਦ, ਮੁਨਾਫਕਤ, ਚੁਗਲੀ, ਜ਼ਨਾਖੋਰੀ, ਸ਼ਰਾਬਖੋਰੀ, ਹਰਾਮ, ਹਰ ਇੱਕ ਆਪਣੀ ਮਨਮਾਨੀ ਦਿਲ ਦੀ ਖਾਹਿਸ਼ ਪੂਰੀ ਕੀਤੀ, ਸ਼ੈਤਾਨੀ ਖਾਹਿਸ਼ਾਂ ਦੇ ਪਿੱਛੇ ਚੱਲਿਆ, ਅੱਲਾਹ ਨਾਲ ਤਾਲੁਕ ਤੋੜ ਦਿੱਤਾ, ਅੱਲਾਹ ਦਿਆਂ ਪੇਸ਼ ਕੀਤਾ ਗਿਆ। ਮੇਰੇ ਔਰ ਤੇਰੇ ਪਾਕ ਪੈਗੰਬਰ ਨੇ ਫਰਮਾਇਆ, ਅੱਲਾ ਰੱਬੁਲ ਇੱਜ਼ਤ ਪੁੱਛਣਗੇ, ਦੱਸ ਮੇਰੇ ਬੰਦੇ, ਦੁਨੀਆ ਤੇ ਜ਼ਿੰਦਗੀ ਕੈਸੀ ਗੁਜ਼ਾਰ ਕੇ ਆਇਆ? ਗੌਰ ਕਰੀ, ਬਾਤ ਬੜੀ ਫਿਕਰ ਵਾਲੀ ਹੈ, ਬਾਤ ਬੜੀ ਲਮਹਾਏ ਫਿਕਰੀਆਂ ਵਾਲੀ ਹੈ, ਬਾਤ ਬੜੀ ਨਸੀਹਤ ਮੇਦੇ। ਨਬੀ ਕਰੀਮ ਨੇ ਫਰਮਾਇਆ, ਅੱਲਾ ਪੁੱਛਣਗੇ, ਹਾਂ ਮੇਰੇ ਬੰਦੇ, ਦੁਨੀਆਂ ਤੇ ਕੈਸਾ ਵਕਤ ਗੁਜ਼ਰਿਆ, ਜ਼ਿੰਦਗੀ ਕੈਸੀ ਗੁਜ਼ਰੀ? ਕਹਿਣ ਲਗਾ, ਅੱਲਾ ਔਲਾਦ ਵੀ ਦਿੱਤੀ ਸੀ, ਰਿਜ਼ਕ ਵੀ ਤੂੰ ਦਿੱਤਾ ਸੀ, ਮਾਲ ਵੀ ਦਿੱਤਾ ਸੀ, ਹਰ ਇੱਕ ਨਿਮਤ ਤੂੰ ਅਤਾ ਕੀਤੀ ਸੀ, ਮੈਂ ਦੁਨੀਆਂ ਦੇ ਅੰਦਰ ਕੋਈ ਤਕਲੀਫ ਨਹੀਂ ਵੇਖੀ, ਕੋਈ ਪਰੇਸ਼ਾਨੀ ਨਹੀਂ ਵੇਖੀ, ਕੋਈ ਮੈਂ ਤਰ੍ਹਾਂ ਤਰ੍ਹਾਂ ਦੀਆਂ ਮੁਸੀਬਤਾਂ ਮੇਰੀ ਜ਼ਿੰਦਗੀ 'ਚ ਨਹੀਂ ਆਈਆਂ। ਅੱਲਾ ਦੇ ਪਾਕ ਪੈਗੰਬਰ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨਬੀ ਨੇ ਫਰਮਾਇਆ, ਅੱਲਾ ਰੱਬੁਲ ਇੱਜ਼ਤ ਆਪਣੇ ਫਰਿਸ਼ਤਿਆਂ ਨੂੰ ਆਰਡਰ ਦੇ ਦੇਣਗੇ, ਆਪਣੇ ਫਰਿਸ਼ਤਿਆਂ ਨੂੰ ਹੁਕਮ ਦੇ ਦੇਣਗੇ, ਸਹੀ ਹਦੀਸ ਹਸਨ ਦਰਜੇ ਦੀਓ। ਨਬੀ ਪਾਕ ਫਰਮਾਉਂਦੇ ਨੇ, ਅੱਲਾ ਆਪਣੇ ਮਲਾਇਕਾ ਨੂੰ, ਆਪਣੇ ਕਾਸਦਾਂ ਨੂੰ ਹੁਕਮ ਦੇ ਦੇਣਗੇ, ਮੇਰੇ ਫਰਿਸ਼ਤਿਓ ਇਸ ਬੰਦੇ ਨੂੰ ਪਕੜ ਕੇ ਲੈ ਜਾਓ, ਜਹੰਨਮ ਦੇ ਕਰੀਬ ਲੈ ਜਾਓ ਨਾ। ਅੱਲਾਹੁ ਅਕਬਰ, ਅੱਲਾ ਆ ਜੱਗ ਮਿੱਠਾ, ਅਗਲਾ ਕਿੰਨੇ ਡਿੱਠਾ, ਨਮਾਜ਼ ਪੜ੍ਹ ਲੈ ਵੇਖੀ ਜਾਏਗੀ ਕੀ ਹੋ ਜਾਏਗਾ, ਜਿੱਥੇ ਵਡੇਰੇ ਟੁਰ ਗਏ ਨੇ, ਜਿੱਥੇ ਮਾਂ ਬਾਪ ਟੁਰ ਗਏ ਨੇ, ਜਿੱਥੇ ਬਾਪ ਦਾਦਾ ਟੁਰ ਗਏ ਨੇ, ਕੀ ਹੋ ਜਾਏਗਾ ਦੇਖ ਲਵਾਂਗੇ, ਅਜੇ ਤਾਂ ਬੜਾ ਹੀ ਵਕਤ ਏ, ਅਜੇ ਤਾਂ ਜਵਾਨੀ ਏ, ਫਿਰ ਬੁੜੇ ਪਾਏਗਾ, ਫਿਰ ਬਿਮਾਰ ਹੋਵਾਂਗੇ, ਫਿਰ ਦੁੱਖਾਂ ਨਾਲ ਵੱਸ ਪੈ ਜਾਣਗੇ, ਫਿਰ ਅੱਲਾ ਕੇ ਸਜਦੇ ਕਰ ਲਵਾਂਗਾ, ਫਿਰ ਹਰਾਮ ਛੋੜ ਦਿਆਂਗਾ, ਫਿਰ ਗਾਣੇ ਛੋੜ ਦੇਵਾਂਗਾ, ਫਿਰ ਦਨਾ ਛੋੜਾਂਗਾ, ਫਿਰ ਚੁਗਲੀ ਛੋੜਾਂਗਾ, ਫਿਰ ਬਦਮਾਸ਼ੀ ਯਾਸ਼ੀ ਛੋੜਾਂਗਾ, ਫਿਰ ਮੈਂ ਤਰ੍ਹਾਂ ਤਰ੍ਹਾਂ ਦੀਆਂ ਬੁਰਾਈਆਂ ਛੋੜ ਦੇਵਾਂਗਾ, ਆਪਣੇ ਅੱਲਾ ਨੂੰ ਮਨਾ ਲਵਾਂਗਾ, ਸ਼ਾਇਦ ਕਿ ਵਕਤ ਹੀ ਨਾ ਮਿਲ ਸਕੇ, ਸ਼ਾਇਦ ਕਿ ਟਾਈਮ ਹੀ ਨਾ ਮਿਲ ਸਕੇ, ਸ਼ਾਇਦ ਕਿ ਐਸਾ ਮੌਕਾ ਹੀ ਨਾ ਬਣ ਸਕੇ, ਪਤਾ ਨਹੀਂ ਕਿਹੜੀ ਗਲੀ ਹੋਏਗੀ, ਕਿਹੜਾ ਮੋੜ ਹੋਏਗਾ, ਕਿਹੜਾ ਮਹੱਲਾ, ਕਿਹੜਾ ਚੁਰਸਤਾ, ਕਿਹੜਾ
ਕਿਹੜਾ ਚੁਰਾਹਾ, ਕਿਹੜਾ ਮੁਲਕ ਹੋਏਗਾ, ਕਿਹੜਾ ਜ਼ਿਲ੍ਹਾ ਹੋਏਗਾ, ਕਿਹੜੀ ਜਗ੍ਹਾ ਹੋਏਗੀ, ਘਰ ਹੋਏਗਾ ਬਾਹਰ ਹੋਏਗਾ, ਕਿਸ ਰੰਗ ਦੇ ਕੱਪੜੇ ਪਹਿਨੇ ਹੋਣਗੇ, ਤੈਨੂੰ ਮੈਨੂੰ ਪਤਾ ਹੀ ਕੋਈ ਨਹੀਂ, ਇਹ ਤੇ ਅੱਲਾ ਰੱਬੁਲ ਇੱਜ਼ਤ ਨੂੰ ਪਤਾ। ਨਬੀ ਕਰੀਮ ਮੁਹੰਮਦੁਰ ਰਸੂਲੁਲਾ ਸੱਲੱਲਾਹੁ ਅਲੈਹਿ ਵਸੱਲਮ, ਨਬੀ ਨੇ ਫਰਮਾਇਆ, ਅੱਲਾ ਰੱਬੁਲ ਇੱਜ਼ਤ ਫਰਿਸ਼ਤਿਆਂ ਨੂੰ ਕਹਿਣਗੇ, ਇਹ ਬੰਦਾ ਕਹਿੰਦਾ ਮੇਰੀ ਜ਼ਿੰਦਗੀ 'ਚ ਦੁੱਖ ਆਇਆ ਹੀ ਕੋਈ ਨਹੀਂ, ਬਿਮਾਰੀ ਆਈ ਹੀ ਕੋਈ ਨਹੀਂ, ਨਾ ਮੈਂ ਕਿਸੇ ਦਾ ਕਰਜ਼ਾ ਦੇਣਾ ਸੀ, ਦੁਨੀਆਂ 'ਤੇ ਆਪਣੀ ਮਨਮਾਨੀ ਕੀਤੀ ਹੈ, ਸਾਰੀ ਜ਼ਿੰਦਗੀ ਖੁਸ਼ੀਆਂ ਹੀ ਦੇਖੀਆਂ ਨੇ, ਦੁੱਖ ਦੇਖਿਆ ਹੀ ਕੋਈ ਨਹੀਂ, ਮੁਸੀਬਤਾਂ ਦੇਖੀਆਂ ਹੀ ਕੋਈ ਨਹੀਂ। ਅੱਲਾ ਕਹਿਣਗੇ ਮੇਰੇ ਬੰਦੇ ਨੂੰ ਜਹੰਨਮ ਦੇ ਕਰੀਬ ਲੈ ਜਾਉਣਾ, ਜਹੰਨਮ 'ਚ ਦਾਖਲ ਨਹੀਂ ਕਰਨਾ, ਜਹੰਨਮ ਦਾ ਦਰਵਾਜ਼ਾ ਖੋਲ੍ਹ ਕੇ ਜ਼ਰਾ ਦੂਰ ਖੜਿਆ ਹੋ ਕੇ ਇਹਨੂੰ ਜਹੰਨਮ ਦੀ ਇੱਕ ਝਲਕ ਦਿਖਾ ਦਿੱਤੀ ਜਾਏ, ਜਹੰਨਮ ਦਾ ਇੱਕ ਨਜ਼ਾਰਾ ਕਰਵਾ ਦਿੱਤਾ ਜਾਏ, ਕਿਹੜੀ ਜਹੰਨਮ ਹੈ। ਅੱਲਾ ਦਾ ਕੁਰਾਨ ਕੀ ਕਹਿ ਰਿਹਾ, ਫਾਮਾ ਮਨ ਖਫਤ ਮਵਾਜ਼ੀਨੂ ਫਾਉਮੁਹੁ ਹਾਵੀਆ ਵਮਾ ਅਦਰਾਕ ਮਾਹੀਆ ਨਾਰੁਨ ਹਾਮੀਆ। ਉਦੋਂ ਪਤਾ ਚੱਲ ਜਾਏਗਾ, ਉਦੋਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਣਗੀਆਂ, ਉਦੋਂ ਮੁਸੀਬਤਾਂ ਵੇਖਦਾ ਹੀ ਰਹਿ ਜਾਏਗਾ, ਉਦੋਂ ਮੋਹਲਤ ਨਹੀਂ ਮਿਲੇਗੀ, ਟਾਈਮ ਨਹੀਂ ਮਿਲੇਗਾ, ਵਕਤ ਨਹੀਂ ਮਿਲੇਗਾ, ਉਦੋਂ ਕਿਸੇ ਕਿਸਮ ਦੀ ਢਿੱਲ ਨਹੀਂ ਦਿੱਤੀ ਜਾਏਗੀ, ਇੰਤਜ਼ਾਰ ਨਹੀਂ ਕੀਤਾ ਜਾਏਗਾ, ਦੌਲਤ ਨਹੀਂ ਦੇਖੀ ਜਾਏਗੀ, ਸ਼ਕਲੋ ਸੂਰਤ ਨਹੀਂ ਦੇਖੀ ਜਾਏਗੀ, ਮਾਲ ਨਹੀਂ ਦੇਖਿਆ ਜਾਏਗਾ, ਤਾਲੀਮ ਨਹੀਂ ਦੇਖੀ ਜਾਏਗੀ, ਇਲਮ ਨਹੀਂ ਦੇਖਿਆ ਜਾਏਗਾ, ਸ਼ੋਹਰਤ ਨਹੀਂ ਦੇਖੀ ਜਾਏਗੀ, ਔਲਾਦ ਨਹੀਂ ਦੇਖੀ ਜਾਏਗੀ, ਮਾਂ ਬਾਪ ਨਹੀਂ ਦੇਖਿਆ ਜਾਏਗਾ। ਅੱਲਾਹੁ ਅਕਬਰ। ਅੱਲਾ ਨਬੀ ਕਰੀਮ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਨਬੀ ਨੇ ਫਰਮਾਇਆ, ਇੰਜ ਕਰਕੇ ਫਰਿਸ਼ਤੇ ਜਹੰਨਮ ਦਾ ਦਰਵਾਜ਼ਾ ਖੋਲ੍ਹਣਗੇ, ਜਹੰਨਮ 'ਚ ਦਾਖਲ ਨਹੀਂ ਕੀਤਾ ਜਾਏਗਾ, ਜਹੰਨਮ ਦੀ ਇੱਕ ਝਲਕ ਦੇਖੇਗਾ। ਅੱਲਾ ਦੇ ਕੋਲ ਦੁਬਾਰਾ ਪੇਸ਼ ਕੀਤਾ ਗਿਆ, ਪਹਿਲੇ ਕਹਿੰਦਾ ਅੱਲਾ ਮੇਰੀ ਜ਼ਿੰਦਗੀ 'ਚ ਦੁੱਖ ਆਇਆ ਹੀ ਕੋਈ ਨਹੀਂ, ਪਰੇਸ਼ਾਨੀਆਂ ਵੇਖੀਆਂ ਹੀ ਕੋਈ ਨਹੀਂ, ਮੁਸੀਬਤਾਂ ਨਾਲ ਵੱਸ ਪਿਆ ਹੀ ਕੋਈ ਨਹੀਂ। ਅੱਲਾ ਸਾਰੇ ਹੀ ਰੰਗ ਦਿੱਤੇ ਸਨ, ਸਾਰੀਆਂ ਬਹਾਰਾਂ ਤੂੰ ਦਿੱਤੀਆਂ ਸਨ, ਅੱਲਾ ਹਰ ਨਿਮਤ ਨਾਲ ਤੂੰ ਮਾਲਾਮਾਲ ਕੀਤਾ ਸੀ, ਜਹੰਨਮ ਦੀ ਇੱਕ ਝਲਕ ਦੇਖੀ ਹੈ, ਇੰਜ ਕਰਕੇ ਨਜ਼ਰ ਖੋਲ ਕੇ ਜਹੰਨਮ ਵੱਲੇ ਇੱਕ ਨਜ਼ਰ ਭਰ ਕੇ ਦੇਖਿਆ। ਅੱਲਾ ਕਹਿਣਗੇ ਦੱਸ ਮੇਰੇ ਬੰਦੇ, ਦੁਨੀਆਂ 'ਤੇ ਕੈਸੀ ਜ਼ਿੰਦਗੀ ਗੁਜ਼ਾਰ ਕੇ ਆਇਆ, ਜਹੰਨਮ ਦੇਖਣ ਤੋਂ ਪਹਿਲੇ ਕਹਿ ਰਿਹਾ ਅੱਲਾ ਮੈਂ ਖੁਸ਼ੀਆਂ ਹੀ ਖੁਸ਼ੀਆਂ ਦੇਖੀਆਂ ਨੇ, ਮੈਂ ਗਮ ਦੇਖਿਆ ਹੀ ਕੋਈ ਨਹੀਂ, ਮੈਂ ਪਰੇਸ਼ਾਨੀ ਦੇਖੀ ਕੋਈ ਨਹੀਂ, ਹਰ ਕਿਸਮ ਦੀ ਬਹਾਰ ਤੂੰ ਦਿੱਤੀ ਸੀ, ਹਰ ਕਿਸਮ ਦੀ ਨਿਮਤ ਨਾਲ ਤੂੰ ਮਾਲਾਮਾਲ ਕੀਤਾ ਸੀ। ਨਬੀ ਕਰੀਮ ਨੇ ਫਰਮਾਇਆ, ਜਹੰਨਮ ਦੀ ਇੱਕ ਝਲਕ ਵੇਖਣ ਤੋਂ ਬਾਅਦ ਅੱਲਾ ਪੁੱਛਣਗੇ ਦੱਸ ਮੇਰੇ ਬੰਦੇ, ਦੁਨੀਆਂ ਦੀ ਜ਼ਿੰਦਗੀ ਕੈਸੀ ਗੁਜ਼ਰੀ ਹੈ। ਜਹੰਨਮ ਨੂੰ ਬਲਦੀ ਦੇਖ ਕੇ, ਜਹੰਨਮ ਨੂੰ ਤਰ੍ਹਾਂ ਤਰ੍ਹਾਂ ਦੇ ਜਹੰਨਮ ਦੇ ਛੋਲੇ ਬੁਲੰਦ ਹੋ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਲੋਕ ਤਕਲੀਫਾਂ ਆਹ ਪਰਦੇ ਪੈਣੇ, ਚੀਖੋ ਪੁਕਾਰ ਆ ਰਹੀ ਹੈ। ਜਹੰਨਮ ਦਾ ਇੱਕ ਨਜ਼ਾਰਾ ਵੇਖ ਕੇ ਅੱਲਾ ਕਹਿਣਗੇ ਦੱਸ ਦੁਨੀਆਂ ਦੀ ਜ਼ਿੰਦਗੀ ਕੈਸੀ ਗੁਜ਼ਰੀ ਹੋ। ਕਹੇਗਾ ਅੱਲਾ ਦੁਨੀਆਂ 'ਤੇ ਸਾਰੀ ਜ਼ਿੰਦਗੀ ਦੁੱਖਾਂ 'ਚ ਗੁਜ਼ਰੀ ਹੈ, ਮੈਂ ਕਦੀ ਦੁਨੀਆਂ 'ਚ ਸੁੱਖ ਅਤੇ ਖੁਸ਼ੀ ਵੇਖੀ ਕਦੀ ਨਹੀਂ। ਆਇਆ ਦੁਨੀਆਂ ਦੀ ਹਕੀਕਤ। ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਪਹਿਲੇ ਕਹਿ ਰਿਹਾ ਅੱਲਾ ਦੁਨੀਆਂ 'ਚ ਖੁਸ਼ੀਆਂ, ਦੁਨੀਆਂ ਅੰਦਰ ਬਹਾਰਾਂ, ਆਯਾਸ਼ੀਆਂ, ਮਾਲੋ ਦੌਲਤ, ਔਲਾਦ, ਸ਼ੋਹਰਤ, ਸਿਆਸਤ, ਨਾਮ, ਇਲਮ ਸਭ ਕੁਝ ਮਿਲਿਆ ਸੀ। ਜਹੰਨਮ ਦੀ ਇੱਕ ਝਲਕ ਦੇਖਣ ਤੋਂ ਬਾਅਦ ਕਹੇਗਾ ਅੱਲਾ ਦੁਨੀਆਂ 'ਚ ਮੈਂ ਕੋਈ ਖੁਸ਼ੀ ਦੇਖੀ? ਬੋਲੋ, ਦੁਨੀਆਂ 'ਚ ਕੋਈ ਖੁਸ਼ੀ ਦੇਖੀ? ਨਹੀਂ। ਇਹ ਕੌਣ ਹੈ ਜਿਹੜਾ ਆਪਣੀ ਮਰਜ਼ੀ ਕਰਕੇ ਗਿਆ, ਜਿਹਨੇ ਆਪਣੀ ਮਨਮਾਨੀ ਕੀਤੀ, ਤੇ ਜਿਹੜਾ ਅੱਲਾਹ ਦਾ ਪਾਬੰਦ ਬਣ ਕੇ ਗਿਆ, ਜਿਹਨੇ ਅੱਲਾਹ ਰੱਬੁਲ ਇੱਜ਼ਤ ਦੀ ਆਪਣੇ ਪਾਕ ਪੈਗੰਬਰ ਮੁਹੰਮਦੁਰ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਨਬੀ ਦੀ ਸੁਨਤ ਨੂੰ, ਸੀਰਤ ਨੂੰ, ਸੂਰਤ ਨੂੰ ਅਪਣਾ ਕੇ ਜ਼ਿੰਦਗੀ ਗੁਜ਼ਾਰੀ ਹੈ, ਇਹ ਵੀ ਅੱਲਾਹ ਰੱਬੁਲ ਇੱਜ਼ਤ ਦੇ ਹਾਂ ਪੇਸ਼ ਕੀਤਾ ਜਾਏਗਾ। ਨਬੀ ਕਰੀਮ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨਬੀ ਨੇ ਫਰਮਾਇਆ, ਇਹ ਵੀ ਅੱਲਾਹ ਦੇ ਹਾਂ ਪੇਸ਼ ਕੀਤਾ ਜਾਏਗਾ। ਅੱਲਾਹ ਦੇ ਹਾਂ ਹਰ ਇਨਸਾਨ ਨੇ ਪੇਸ਼ ਹੋਣਾ, ਹਰ ਇਨਸਾਨ ਨੇ ਅੱਲਾਹ ਰੱਬੁਲ ਇੱਜ਼ਤ ਦੇ ਹਾਂ ਹਾਜ਼ਰੀ ਦੇਣੀ, ਅੱਲਾਹ ਦੇ ਦਰਬਾਰ ਦੇ ਅੰਦਰ ਹਾਜ਼ਰ ਹੋਣਾ। ਮਾਲਦਾਰ ਏ ਤਬ ਵੀ, ਗਰੀਬ ਏ, ਅਮੀਰ ਏ, ਰੰਗੋ ਨਸਲ ਨਾਲ ਅੱਲਾਹ ਤਾਲੁਕ ਨਹੀਂ ਰੱਖਦੇ,
بلکہ میرے پاک پیغمبر محمد صلی اللہ علیہ وسلم نبی پاک نے فرمایا ان اللہ لا ينظر الى صوركم ولكن ينظر الى قلوبكم واعمالكم, اللہ نہیں ویکھ دے خوبصورت کتنا, اللہ نہیں ویکھ دے مال کتنا, اللہ نہیں دیکھن گے خوبصورتی مال و دولت اولاد شہرت علم, اللہ کی دیکھ دے نے ولکن ینظر الی قلوبکم واعمالکم, اللہ اپنے بندے دا عمل ویندے نے تے اللہ اپنے بندے دے دل نو ویندے نے, میرا بندہ میرے کولوں کتنا کو ڈر کے زندگی گزار کے آیا ہے, شکل و صورت دولت مال نہیں دیکھا جائے گا, ایمان والا بھی اللہ دے ہاں پیش کیتا گیا, دعا کر اللہ رب العزت مومن بنا کے ایمان دی حالت چ اللہ رب العزت اس دربار چ حاضری دا موقع نصیب فرما دے. اللہ دے پاک پیغمبر جناب محمد صلی اللہ علیہ وسلم نبی نے فرمایا مومن آ گیا ہے جنہیں دنیا چ تکلیفاں ویکھیاں, دکھ ویکھے, مصیبتاں دیکھیاں, دولت نہیں ملی پھر بھی اللہ نال تعلق ہے, اولاد نہیں ملی اللہ نال تعلق ہے, طرح طرح دیا تکلیفاں دا سامنا کرنا پی گیا, طرح طرح دیا مصیبتاں نال وس پی گیا, پھر بھی تعلق اپنے اللہ نال جوڑی رکھے, پھر بھی تعلق اپنے اللہ نال بنائی رکھے, اس اللہ نال تعلق توڑیا نہ کرنا, اس اللہ دے در تے آ جا, اس اللہ دے در دی کنڈی کھڑکا لے, اس اللہ رب العزت دے دروازے تے تو دستک بعد اندر دے گا, اللہ دی رحمت تیرا پہلے انتظار کر دی پئی ہوئے گی, تو اللہ رب العزت نے در نو چھوڑیا, شیطانی خواہشات شیطانی وسوسیاں دا شکار ہویا, اللہ رب العزت نال تعلق کیوں توڑیا؟ اس اللہ نال تعلق توڑن والا دنیا آخرت اندر ذلت اس دا مقدر بن جاندی, اللہ نال تعلق جوڑن والا بے شک دنیا چ تکلیفاں ان الذین قالوا ربنا اللہ ثم استقاموا فلا خوف علیہم ولا هم یحزنون, ہر تکلیف پریشانی دکھ تکلیف دا سامنا کیتا مگر اللہ رب العزت دا تعلق چھوڑیا نہیں, اس اللہ دے در نو چھوڑیا, اپنے اللہ رب العزت نو بھلایا, اپنے خالق مالک رازق حاکم پروردگار احکم الحاکمین علی کل شیء قدیر نال تعلق نہیں توڑدا, اے ایمان دی دلیل ہے, جس قسم دے بھی حالات رہن, جس قسم دے بھی انسان دے اوپر وقت آ جان, جس قسم دیاں پریشانیاں بھی اس نو گھیرے پا لین, ایمان والے بندے دی خوبی اے آ اللہ نال تعلق توڑدا نہیں بلکہ تکلیف آوے تے اللہ نال تعلق اور جوڑ دے. سونے اللہ دے دارے اُتے آ, سونے اللہ دے دارے اُتے آ تے ویکھی تینوں رنگ لگ جان گے, سونے اللہ دے دارے اُتے آ, سونے اللہ دے دارے اُتے آ تے ویکھی تینوں رنگ لگ جان گے, توں رو رو اللہ نو منا, توں رو رو اللہ نو منا تے ویکھی تینوں رنگ لگ جان گے, ہر ویلے بندیا توں در اس دے اُتے آیا کر, ہر ویلے بندیا توں در اس دے اُتے آیا کر, سر اس دے اگے جھکایا کر, سر اس دے اگے جھکایا کر, نہ آسے پاسے جایا کر, سر اس دے اگے جھکایا کر, نہ آسے پاسے جایا کر, دیندا سب کچھ دیندا سب کچھ مالک عطا تے ویکھی تینوں رنگ لگ جان گے, جنہاں نو مالک رنگ لاندا کہہ دیو سبحان اللہ, تے جنہاں نے در در دی کھے کھان دی عادت پئی او چوپ ہی رہو, چنگا شرک نالوں وڈی لعنت کوئی نہیں, توحید نالوں وڈی اللہ نے نعمت کوئی نہیں رکھی,
अमल च कमी कुताही कमजोरी खता ना फरमानी हर इंसान अंदर हो सकती, लेकिन जिन्हों तौहीद का रस्ता मिलिया इंशाअल्लाह अल्लाह दुनिया आखरत के अंदर मुकद्दर नसीब अच्छे बना दे। हर वेले बंदे आ तू दर उस दे उते आया कर, हर वेले बंदे आ तू दर उस दे उते आया कर, सर उस दे अगे झुकाया करना आसे पासे जाया कर, सर उस दे अगे झुकाया करना आसे पासे जाया कर, करदा सब कुछ करदा सब कुछ मालक आता ते वेखी तैनू रंग लग जाणगे, सोने अल्लाह दे दारे उते आते वेखी तैनू रंग लग जाणगे, ओदे उते सोने अल्लाह दे दारे उते आते वेखी तैनू रंग लग जाणगे, कलाम कुरान उस दा सब किताबां विचों आला है, कलाम कुरान उस दा सब किताबां विचों आला है, जिस नबी दा तू उम्मती ओ काली कमली वाला है, कलाम कुरान उस दा सब किताबां विचों आला है, जिस नबी दा मैं तू उम्मती हाँ ओ काली कमली वाला है, सोने नबी दियां सोने नबी दियां सुनता ता ते वेखी तैनू रंग लग जाणगे, ओदी तारीफ ते मुकनी नहीं ओदी तारीफ ते मुकनी नहीं, मैं अपनी गल मुका देना ओदी तारीफ ते मुकनी नहीं, मैं अपनी गल मुका देना, टैम हो गया मुकम्मल मैं आखरी गल सुना देना, बस इत्थे ही गल नू मुका ते वेखी तैनू रंग लग जाणगे, सोने अल्लाह दे दर उते आ सोने अल्लाह दे दर उते आ ते वेखी तैनू रंग लग जाणगे, तू रो रो अल्लाह नू मना तू रो रो अल्लाह नू मना ते वेखी तैनू रंग लग जाणगे। अल्लाह दे पाक पैगंबर जनाब मुहम्मद कह दियो एक बारी फिर कह लो सल्लल्लाहु अलैहि वसल्लम, नबी ने फरमाया हुण ईमान वाले दी वारी आ गई, ये भी अल्लाह दे दरबार अंदर आ गया। अल्लाह ने पूछया दस मेरे बंदे जिंदगी कैसी गुजरी हो वक्त कैसा गुजरिया, कहगा अल्लाह दुख देखे परेशानियां वेखियां लोगां दे ताने मैंने सुने, ना तेरे महबूब दी सुन्नत नू छड़िया ना तेरे पाक कुरान नू छड़िया, अल्लाह ना तेरे नबी दे फरमान नू छोड़िया ते ना तेरे कलाम नू छड़िया, अल्लाह तेरे नाल ही ताल्लुक जोड़ी रखे, बीमारियां आईया फिर भी ताल्लुक उस रब रहमान नाल, औलादा मिलिया नहीं मिलिया दौलत मिली है नहीं मिली, मां बाप टुर गए ने औलाद टुर गई है प्यारे टुर गए ने, अल्लाह तू बीमारियां दितियां तू शिफावां दितियां ताल्लुक फिर भी तेरे नाल ही तोड़ी दौड़ी रखिया, ताल्लुक फिर भी तेरे नाल ही बनाई रखिया, सिर फिर भी तेरे अगे ही अल्लाह जो कहीं रखिया, दुख बड़े वेखे तकलीफां बड़िया वेखिया मुसीबतां बड़िया वेखिया आजमाइशां मेरी जिंदगी च बड़िया आईया, अल्लाह दे पाक मुहम्मद पाक पैगंबर ने फरमाया, अल्लाह कहणगे हाँ मेरे बंदे दुखी वेखे तकलीफां ही वेखिया ही कर्जिया च डुबिया रहा बीमारियां च जिंदगी गुजारी हूं, पर कीता की है ताल्लुक ओदे नाल ही बनाई रखिया है, सर ओदे अगे झुकाई रखिया रिश्ता उसे रब नाल ही जोड़ी रखिया, अयूब पैगंबर 18 साल बीमारी च गुजारे ने ते जदों बीमारी दा वक्त 18 साल होया पैगंबर ने अल्फाज की बोले ने, अल्लाह ने अयूब पैगंबर दे अल्फाज इतने पसंद आए अल्लाह ने कुरान बना के सोने महबूब ते नादर फरमा दिते ने, वा अय्यूबा इज़ नादा रब्बहु अन्नी मस्सनी अद्दुर्रु वा अंत
ਦਾ ਅਰਹਮੁਰ ਰਾਹਿਮੀਨ। ਕਿਤੇ ਜ਼ਕਰੀਆ ਪੈਗੰਬਰ ਨੇ ਵਾਦਾ ਕਰੀਆ, ਵਾਦਾ ਕਰੀਆ, ਸਤਾਰਵਾਂ ਪਾਰਾ ਸੂਰਾ ਅੰਬੀਆ ਸੂਰਤ ਦਾ ਚੌਥਾ ਰਕੂਈ, ਵਾਦਾ ਕਰੀਆ ਇਦਨਾਦਾ ਰੱਬਹੂ ਰੱਬੀ ਲਾ ਤਜ਼ਰਨੀ ਫਰਦ ਵਾਂਤਾ ਖੈਰੁਲ ਵਾਰਸੀ। ਆ 22ਵਾਂ ਪਾਰਾ ਹੀ ਸੂਰਾ ਕਸਤੇ ਤੇ ਪੈਗੰਬਰ ਕੌਣ ਨੇ ਮੂਸਾ ਕਲੀਮੁੱਲਾ ਕਾਲਾ ਰੱਬੀ ਇੰਨੀ ਲਿਮਾ ਅੰਜ਼ਲਤਾ ਇਲਈਆ ਮਿਨ ਖੈਰਿਨ ਫਕੀਰ। ਜਿਤਨੀਆਂ ਤਕਲੀਫਾਂ 1,24,000 ਪੈਗੰਬਰ ਨੂੰ ਪਹੁੰਚੀਆਂ, ਇਸ ਤੋਂ ਕਈ ਗੁਣਾ ਜ਼ਿਆਦਾ ਤਕਲੀਫਾਂ ਮੇਰੇ ਪਾਕ ਮਹਿਬੂਬ ਨੂੰ ਪਹੁੰਚੀਆਂ, ਲੇਕਿਨ ਅੱਲਾਹ ਦੇ ਰੋਸਤੇ ਨੂੰ ਛੱਡਿਆ, ਬੋਲੋ, ਅੱਲਾਹ ਨਾਲ ਤਾਲੁਕ ਤੋੜਿਆ, ਤੌਹੀਦ ਦੇ ਰਸਤੇ ਤੋਂ ਪਿੱਛੇ ਹਟੇ। ਇੱਕ ਵਕਤ ਸੀ ਮੇਰੇ ਮਹਿਬੂਬ ਨੂੰ ਲੋਕ ਪੱਥਰ ਮਾਰਦੇ ਸਨ, ਗਾਲੀਆਂ ਦਿੰਦੇ ਸਨ, ਫਿਰ ਉਹ ਵੀ ਵਕਤ ਆਏ ਪੱਥਰ ਮਾਰਨ ਵਾਲਿਆਂ ਨੂੰ ਅੱਲਾ ਰੱਬੁਲ ਇੱਜ਼ਤ ਨੇ ਮੇਰੇ ਮੁਸਤਫਾ ਦੇ ਦਰਵਾਜ਼ੇ ਦੇ ਪਹਿਰੇਦਾਰ ਬਣਾ ਦਿੱਤਾ। ਅੱਲਾਹੁ ਅਕਬਰ ਅੱਲਾ ਮੁਹੱਬਤ ਕੇ ਯੂੰ ਜਿਸ ਨੇ ਦਰਿਆ ਬਹਾਏ। ਗੱਲ ਮੁਕਾ ਦੀਏ, ਤਵੱਜੋ, ਸੁੱਤੇ ਜਾਗ ਜੋ, ਮਾਸ਼ਾਅੱਲਾ। ਮੁਹੱਬਤ ਕੇ ਯੂੰ ਜਿਸ ਨੇ ਦਰਿਆ ਬਹਾਏ, ਮੁਹੱਬਤ ਕੇ ਯੂੰ ਜਿਸ ਨੇ, ਜਿੱਥੇ ਮੁਸੱਦਸ ਹਾਲੀ ਲੇਟਿਆ ਅੱਲਾ ਦੀ ਕਬਰ ਮੁਨੱਵਰ ਫਰਮਾ ਦੇ। ਮੁਹੱਬਤ ਕੇ ਥੇ ਯੂੰ ਜਿਸ ਨੇ ਦਰਿਆ ਬਹਾਏ, ਮੁਹੱਬਤ ਕੇ ਯੂੰ ਜਿਸ ਨੇ ਦਰਿਆ ਬਹਾਏ, ਦੁਆ ਉਨਕੋ ਵੀ ਦੀ ਥੀ ਜੋ ਸਰ ਲੈਨੇ ਆਏ, ਖੁਦ ਖਾ ਕੇ ਜੋ ਜਿਸ ਨੇ ਜਵਾਹਰ ਲੁਟਾਏ, ਨਬੀ ਰੱਬ ਨੇ ਹਮਕੋ ਹੈ ਐਸਾ ਤਾਇਆ, ਉਨ ਜੈਸਾ ਰੱਬ ਨੇ ਕੋਈ ਨਹੀਂ ਬਣਾਇਆ। 1,24,000 ਪੈਗੰਬਰ ਦੀਆਂ ਤਕਲੀਫਾਂ ਇੱਕ ਪਾਸੇ, ਮੇਰੇ ਮਹਿਬੂਬ ਦੀਆਂ ਤਕਲੀਫਾਂ ਇੱਕ ਪਾਸੇ, ਫਿਰ ਵੀ ਮੁਕਾਬਲਾ ਨਹੀਂ ਕਰ ਸਕਦੇ। ਲੇਕਿਨ ਸੋਹਣੇ ਨਬੀ ਨੇ ਅੱਲਾਹ ਦੇ ਰਸਤੇ ਨੂੰ ਛੱਡਿਆ, ਤੌਹੀਦ ਦੇ ਰਸਤੇ ਤੋਂ ਪਿੱਛੇ ਹਟੇ, ਦੰਦਾਨ ਮੁਬਾਰਕ ਸ਼ਹੀਦ ਕੀਤੇ ਗਏ, ਸਰ 'ਚ ਲੋਹੇ ਦੀਆਂ ਕੜੀਆਂ ਖੁਬਾਈਆਂ ਗਈਆਂ, ਸ਼ੇਬੇ ਅਬੀ ਤਾਲਬ ਦੀਆਂ ਕਾਂਟੀਆਂ 'ਚ ਮੇਰੇ ਮੁਸਤਫਾ ਕੈਦ ਕੀਤੇ ਗਏ, ਤੇ ਘਰ ਆਏ ਨਾ ਤੇ ਹਜ਼ਰਤ ਖਤੀਜਾ ਮੇਰੇ ਪਾਕ ਪੈਗੰਬਰ ਦੀ ਪਹਿਲੀ ਬੀਵੀ ਖਤੂ ਨੇ ਅਵਲ ਕਹਿਣ ਲੱਗੀਆਂ, ਕੱਲਾ ਵੱਲਾਹੀ, ਕੱਲਾ ਵੱਲਾਹੀ, ਲਾ ਯੁਖਜ਼ੀ ਕੱਲਾਹੁ ਆਬਾਦਾ। ਸੋਹਣਿਆ, ਡਟ ਕੇ ਇਸਤਕਾਮਤ ਤੇ ਕਦਮ ਰੱਖ ਕੇ ਚੱਲਦੇ ਰਹੋ, ਤੁਸੀਂ ਅੱਲਾ ਦੇ ਸੱਚੇ ਮਹਿਬੂਬ ਹੋ, ਅੱਲਾ ਤੁਹਾਡੇ ਜੈਸੇ ਅਜ਼ੀਮ ਇਨਸਾਨਾਂ ਨੂੰ ਜ਼ਾਇਆ ਨਹੀਂ ਕਰਦੇ, ਬਲਕਿ ਅੱਲਾ ਰੱਬੁਲ ਇੱਜ਼ਤ ਦੋਵਾਂ ਜਹਾਨਾਂ ਦੇ ਅੰਦਰ ਸ਼ਾਨਾਂ ਤੇ ਮੁਕਾਮ ਅਤਾ ਫਰਮਾ ਦਿੰਦੇ। ਮੋਮਨ ਬੰਦੇ ਵਾਸਤੇ ਦੁਨੀਆਂ ਤੇ ਤਕਲੀਫਾਂ ਬੇਸ਼ੱਕ ਹੈ ਨੇ, ਮੋਮਨ ਅੱਲਾ ਨੂੰ ਕਹੇਗਾ, ਅੱਲਾ ਮੇਰੀ ਦੁਨੀਆਂ ਤੇ ਜ਼ਿੰਦਗੀ ਬੜੀ ਤਕਲੀਫਾਂ 'ਚ ਗੁਜ਼ਰੀ ਹੈ, ਪਰੇਸ਼ਾਨੀਆਂ 'ਚ ਗੁਜ਼ਰੀ ਹੈ, ਮੁਸੀਬਤਾਂ 'ਚ ਗੁਜ਼ਰੀ ਹੈ। ਅੱਲਾ ਕਹਿਣਗੇ, ਮੇਰੇ ਬੰਦਿਓ, ਮੇਰੇ ਫਰਿਸ਼ਤਿਓ, ਪਕੜੋ ਮੇਰੇ ਬੰਦੇ ਨੂੰ, ਜੰਨਤ ਦਾ ਦਰਵਾਜ਼ਾ ਖੋਲ ਦਿੱਤਾ ਜਾਏ, ਜੰਨਤ 'ਚ ਦਾਖਲ ਨਹੀਂ ਕਰਨਾ, ਦਰਵਾਜ਼ਾ ਖੋਲ ਕੇ ਤੇ ਮੇਰੇ ਬੰਦੇ ਨੂੰ ਜੰਨਤ ਦੀ ਦੂਰੋਂ ਹੀ ਇੱਕ ਝਲਕ ਦਿਖਾ ਦਿਓ। ਅੱਲਾ ਉਸ ਜੰਨਤ ਦੇ ਦਾਖਲੇ ਸੋਹਣੇ ਮਹਿਬੂਬ ਦਾ ਸਾਥ ਦੇ ਕੇ ਨਸੀਬ ਫਰਮਾ ਦੇ। ਅੱਲਾ ਕਿਸੇ ਸੋਹਣੇ ਮਹਿਬੂਬ ਦੇ ਚਿਹਰੇ ਦੀ ਜ਼ਿਆਰਤ ਤੋਂ ਮਹਿਰੂਮ ਨਾ ਕਰ ਦਿੱਤੇ ਜਾਏ। ਪਾਕ ਪੈਗੰਬਰ ਦੇ ਹੱਥੋਂ ਅੱਲਾ ਹੌਜ਼ੇ ਕੌਸਰ ਦੇ ਜਾਮ ਨਸੀਬ ਫਰਮਾ ਦੇ। ਅੱਲਾ ਸੋਹਣੇ ਮਹਿਬੂਬ ਦੀਆਂ ਸ਼ਫਾਰਿਸ਼ ਦਾ ਹੱਕਦਾਰ ਬਣਾ ਦੀ, ਆਪਣੀ ਰਹਿਮਤ ਦਾ ਮੁਸਤਹਿਕ, ਆਪਣੀ ਰਹਿਮਤ ਦਾ ਤਲਬਗਾਰ ਬਣਾ ਦੀ। ਮੇਰੇ ਮਹਿਬੂਬ ਨੇ ਫਰਮਾਇਆ, ਜੰਨਤ ਦਾ ਦਰਵਾਜ਼ਾ ਗੇਟ ਖੋਲਿਆ ਜਾਏਗਾ, ਥੋੜ੍ਹੀ ਦੂਰ ਖਲੋ ਕੇ ਮੋਮਨ ਬੰਦਾ ਦੁਨੀਆਂ 'ਤੇ ਕਹਿੰਦਾ, ਮੈਂ ਤਕਲੀਫਾਂ ਤਕਲੀਫਾਂ, ਦੁੱਖ ਹੀ ਦੁੱਖ, ਖੁਸ਼ੀ ਕਦੀ ਵੇਖੀ ਨਹੀਂ, ਪਰੇਸ਼ਾਨੀਆਂ ਹੀ ਵੇਖ ਕੇ ਆਇਆ, ਜੰਨਤ ਦੀ ਤਰ੍ਹਾਂ ਇਹਨੂੰ ਇੱਕ ਝਲਕ ਦਿਖਾ ਦਿੱਤੀ ਜਾਏ। ਮੋਮਨ ਦੇਖੇਗਾ, ਕਿਤੇ ਦੁੱਧ ਸ਼ਹਿਦ ਦੀਆਂ ਨਹਿਰਾਂ ਚੱਲ ਰਹੀਆਂ ਨੇ, ਸਾਏਦਾਰ ਦਰਖਤ ਨੇ, ਫੁੱਲਦਾਰ ਦਰਖਤ ਨੇ, ਖੁਸ਼ਬੂਦਾਰ ਦਰਖਤ ਨੇ,
इंज करके एक ज़ियारत वेखी है फौरी फरिश्ते अल्लाह दे हां दोबारा पेश कर देंगे। अल्लाह कहणगे दस मेरे बंदे दुनिया ते कैसी जिंदगी गुजरी है, पहले कहंदा मैं दुखी वेखे ने तकलीफां ही वेखियां ने, ना तेरे महबूब दा साथ छड़िया ए अल्लाह, ना तेरे नाल तअल्लुक तोड़िया सी, तेरे नाल तअल्लुक जोड़ी रखिया, तेरे महबूब दे कदमां ते जान निछावर कीती रखी, तेरे महबूब दियां सुन्नतां नूं मन मन के अमल कर करके जिंदगी गुजारदा रहा। अल्लाह कहणगे दस मेरे बंदे कैसी जिंदगी गुजरी है, कहंदा दुखां च ही गुजरी है, पर तअल्लुक तेरे नाल तोड़िया नहीं, तेरा बागी नहीं होया, मुनकर नहीं होया, काफर नहीं होया, फाजर नहीं होया, फासक नहीं बनया। जन्नत दी एक झलक वेखी है, अल्लाह कहणगे दस कैसी जिंदगी गुजरी है, पहले कहंदा सी दुखी वेखे ने, जन्नत दी एक ज़ियारत पा के कहंदा अल्लाह मैं ता दुनिया च कदी दुख वेख्या ही कोई नहीं सी। अल्लाह रब्बुल इज्जत इत्थे मोमन बंदे दी तौफीक अता फरमा। दुनिया सिजनुल मोमिन, मोमन वास्ते दुनिया कैद खाना, व जन्नतुल काफिर, काफर नाफरमान फाजर फासक इनकारी। अल्लाह रब्बुल इज्जत दा बागी बंदा उंदे वास्ते दुनिया ही जन्नत, ला खलाक लहू, आखरत दे अंदर उंदे वास्ते अल्लाह ने कोई हिस्सा नहीं रखिया। अल्लाह रब्बुल इज्जत अमल दी तौफीक अता फरमाए। अल्लाह रब्बुल इज्जत मैं गुनहगार दा बयान करना तो साहबाब दा समाज फरमाना, अल्लाह अपनी बुलंद बारगाह दे अंदर शर्फ कबूलियत अता फरमा दी। अल्लाह सानू मरदे दम तक ईमान दी सलामती नसीब फरमा दी।